सत श्री अकाल जी, आप सब जी का स्वागत है थोड़े अपने यूट्यूब चैनल पॉजिटिव बाई पंजाब के उत्ते। जिवें कि राजे आप इतने तैयारी कर रहे हैं अपने आने वाले पेपरों की, तो थोड़ा जहा आप हाई लैवल कर रहे हैं क्योंकि जेडे सीनियर सैक का पेपर हैगा या फिर लेबर इंस्पैक्टर का पेपर हैगा वो हाई लैवल के प्रश्न पूछे जा सकते हैं। इस तो पहला जी अपनी क्लास आई सी कंप्यूटर की, वो भी मैं थोड़ा जहा लैवल अप करने की कोशिश की है, तो अज भी थानू नवे क्वेश्चन देखने मिलने। ते एक ना पेपर लगभग बहुत सारे पेपर जोड़े है पोस्टपोन हो गए है, जिदे करके विद्यार्थियों के काफ़ी चिंता है। ये बारे आप एक अलग वीडियो चर्चा करा, क्योंकि मेरा मानना यह है भी पढ़ने वाली वीडियो है ये आप चीज़ा ना करिए, ये वास्ते आप अलग तो एक वीडियो बना के चर्चा कर लेंगे वह की कारण है, कदों पोस्टपोन हो रहे हैं, तो आप की कर सकते हैं पेपर जल्दी कराने वास्ते, वो बारे आप अलग वीडियो चर्चा करा। फिलहाल की घड़ी जी अज अपनी क्लास हैगी है वह कंप्यूटर की है, ये आप कंप्यूटर के हाई लैवल एमसीक्यू देखा। इस तो अलावा एक छोटी जी जानकारी थोड़ा दे दें, जे किसी बच्चे ने चार सब्जेक्ट कंप्यूटर पंजाब जी के पंजाबी व्याकरण के पेपर ए जो लाजमी होंगे वो ठीक है जी प्रैक्टिस करनी है, थ्योरी तुम कर चुके हो तो आ टेस्ट सीरीज थोड़े वास्ते बहुत ही हेल्पफुल रहेगी राजे। ठीक है जी, ये 500 रुपए की टेस्ट सीरीज है, एक साल की वैलिडिटी है, तुम लै सकते हो। ये वास्ते कोई भी जानकारी चाहिए है तो थले नंबर डिस्प्ले हो भी रहा होगा, अदरवाइज का नंबर नोट कर लो, तुसी कॉल करके मैसेज करके जानकारी ले सकते हो, 84 277 52 303। ठीक है जी, तो शुरू करते हैं। लास्ट क्लास के मैं एक प्रश्न भी पूछा सीगा, ते उस प्रश्न का आंसर काफ़ी सारे विद्यार्थियों ने किया, बहुत सौखा क्वेश्चन पूछा, हालांकि मैं कह सकते हैं जेल वार्डन लैवल का क्वेश्चन सीगा। पूछा सिर्फ यही सीगा भी टेक्स्ट खोजन वास्ते तुसी कोई सिंबल भी खोज सकते हो, टेक्स्ट भी खोज सकते हो, तो उसके वास्ते कंट्रोल एफ, तो पता है फाइंड एंड रिप्लेस डायलॉग बॉक्स इकट्ठा खुलता है। ठीक है जी, फाइंड एंड रिप्लेस डायलॉग बॉक्स जोड़ा है ना वो इकट्ठा खुलता होंगे, तो वास्ते ठीक है जी जी शॉर्टकट कुंजी हैगी है फाइंड एंड रिप्लेस वास्ते वो हैगी है जी कंट्रोल प्लस एच। ठीक है जी, जे तुम कंट्रोल प्लस एच नपोगे तो जोड़ा वो बॉक्स खुलूगा राजे, की होंगे इतने फाइंड लिखा होंगे, ठीक है जी इतने रिप्लेस लिखा होंगे, ठीक है जी इतने लिखा होंगे गो टू। जे तो तुम कंट्रोल एच करोगे खुलूगा ही डायलॉग बॉक्स, पर जी एक्टिव होगी राजे वो रिप्लेस वाली कमांड एक्टिव होगी। जे कंट्रोल एफ करोगे खुलूगा यही डायलॉग बॉक्स, ते फाइंड वाली जी कमांड हैगी है वो एक्टिव होगी। जे कंट्रोल प्लस जी करोगे ठीक है जी खुलूगा यही बॉक्स, ते कंट्रोल प्लस जी के कमांड एक्टिव होगी गो टू। गो टू होंगे जंप करने वास्ते, तुसी पर्टिकुलर किसी लाइन के उपर जंप करना है या पर्टिकुलर कुछ लाइना जंप करके स्किप करके अगे जाना, तो वास्ते गो टू कमांड यूज की जाती है वर्ड के विच। ठीक है जी, तो चलो शुरू करते हैं। सब तो पहला प्रश्न ठीक है जी, क्वेश्चन थानू कोई डराउन वास्ते नहीं लैके आए, आप ये थानू उस लैवल दे नाल पहचान कराने वास्ते ले आए हैं जो एग्जाम के विच पूछा जाऊगा, ते कंप्यूटर के क्वेश्चन इतों बाहर नहीं आउणगे। ठीक है जी, ये विद्यार्थी जानते हैं जिहड़े पढ़ रहे हैं, तो इस करके ऐ कह लो भी कंप्यूटर के नंबर आप घर चलन लगे ही जेब च पा के तुरने हैं बस। ठीक है, ये गलत नहीं होने चाहिए। सब तो पहला प्रश्न थोड़े स्क्रीन पर बहुत सौखा है, लास्ट वीडियो भी मैं दस्या कंप्यूटर ऑन द इंटरनेट आर आइडेंटिफाइड बाय, जिवें हुण अपना अपनी पहचान की है, अपना नाम अपनी पहचान है, अपना मोबाइल नंबर हालांकि अपनी पहचान बन चुके हैं, अपना आधार कार्ड अपनी पहचान है, हुण एक कंप्यूटर है जदों वह किसी इंटरनेट नाल नहीं कनैक्टेड हैगा तो राजे उहदी पहचान कौन करता, उहदी पहचान करता है मीडिया असैस कंट्रोल, जिहनूं आपां की कह दिंदे आ मैक एड्रैस कह दिंदे आ। ठीक है जी, ये अपने हार्डवेयर दे नाल लग्या हुंदा है, अपने कंप्यूटर विच इक नैटवर्क इंटरफेस कार्ड हुंदा है, उहदे विच की लग्या हुंदा मैक एड्रैस लग्या हुंदा, ये 48 बिट लंबा हुंदा है। ये भी क्वेश्चन पुछदे हुंदे आ मैक एड्रैस किन्ना हुंदा है, 48 बिट लंबा हुंदा है, इहनूं कह दिंदे आ मीडिया असैस कंट्रोल कह दिंदे आ। ठीक है, ये हुंदा हार्डवेयर दे विच, ये जो तो अपना कंप्यूटर ऑफलाइन है आप किसी नैटवर्क के अटैच नहीं है उदों का यह मैक एड्रैस काम करता है, पर जो मान लो अपना किसी कंप्यूटर अटैच करता कि अटैच करता इंटरनेट के अटैच करता, तो फिर इंटरनेट से यदि आइडेंटिटी वास्ते ठीक है जी आईपी एड्रैस, ठीक है जी एक एड्रैस ठीक है जी जोड़िया जाता, उस एड्रैस में की कह देंगे आईपी एड्रैस कह देंगे। इस क्वेश्चन का आंसर की आना सी राजे, थोड़ा आईपी एड्रैस आना सी, आईपी का मतलब होंगे इंटरनेट प्रोटोकॉल। ठीक है,
ਹੁਣ ਤੁਹਾਡੇ ਦਿਮਾਗ ਦੇ ਵਿੱਚ ਇੱਕ ਗੱਲ ਇਹ ਵੀ ਆਈ ਹੋਊਗੀ ਵੀ ਆਈਪੀ ਐਡਰੈਸ ਆਟੋਮੈਟਿਕਲੀ ਕਿਵੇਂ ਮਿਲ ਜਾਂਦਾ ਕੰਪਿਊਟਰ ਨੂੰ, ਜਾਂ ਫਿਰ ਦੁਨੀਆ 'ਚ ਇੰਨੇ ਕੰਪਿਊਟਰ ਅਟੈਚ ਨੇ ਜਾਂ ਇੰਨੇ ਮੋਬਾਈਲ ਅਟੈਚ ਨੇ ਜਾਂ ਇੰਨੀਆਂ ਡਿਵਾਈਸਿਸ ਅਟੈਚ ਨੇ ਨੈਟਵਰਕ ਦੇ ਵਿੱਚ, ਇਹ ਸਾਰੇ ਤਾਮਝਾਮ ਨੂੰ ਸੰਭਾਲਦਾ ਕੌਣ ਹੋਊਗਾ? ਕੋਈ ਨਾ ਕੋਈ ਆਰਗੇਨਾਈਜੇਸ਼ਨ ਤਾਂ ਹੋਊਗੀ ਜਿਹੜੀ ਸੰਭਾਲਦੀ ਹੋਊਗੀ। ਤਾਂ ਉੱਥੋਂ ਵੀ ਇੱਕ ਕੁਐਸਚਨ ਆਉਂਦਾ ਹੁੰਦਾ, ਉਹ ਵੀ ਤੁਹਾਡੀ ਸਾਰਾ ਭੁਲੇਖਾ ਆਪਾਂ ਦੂਰ ਕਰਦੇ ਹਾਂ ਅੱਜ, ਕਿਉਂਕਿ ਅੱਜ ਜ਼ਿਆਦਾਤਰ ਮੈਂ ਡਾਊਟ ਬੇਸ ਤੇ ਕਲਾਸ ਬਣਾਈ ਆ ਜਿਹੜੇ ਬੱਚਿਆਂ ਦੇ ਡਾਊਟ ਰਹਿੰਦੇ ਆ। ਕੁਐਸਚਨ ਦਾ ਆਂਸਰ ਪਤਾ ਲੱਗ ਗਿਆ ਵੀ ਨੈਟਵਰਕ ਦੇ ਵਿੱਚ ਕੰਪਿਊਟਰ ਨੂੰ ਆਇਡੈਂਟੀਫਾਈ ਕੌਣ ਕਰਦਾ ਰਾਜੇ? ਇੰਟਰਨੈਟ ਪ੍ਰੋਟੋਕਾਲ ਐਡਰੈਸ, ਜਿਹਨੂੰ ਆਪਾਂ ਆਈਪੀ ਐਡਰੈਸ ਕਹਿੰਦੇ ਆ। ਹੁਣ ਆਪਾਂ ਗੱਲ ਕਰਦੇ ਆ ਵੀ ਆਈਪੀ ਦੇ ਵਰਜ਼ਨ ਕਿੰਨੇ ਆ ਚੁੱਕੇ ਆ? ਆਈਪੀ ਦੇ ਵਰਜ਼ਨ ਦੋ ਹੀ ਆਏ ਰਾਜੇ, ਕੱਲਾ ਆਈਪੀ ਕਹਿ ਲਓ ਜਾਂ ਫਿਰ ਆਈਪੀ ਵਰਜ਼ਨ 4 ਕਹਿ ਲਓ, ਗੱਲ ਇੱਕੋ ਹੀ ਹੈ। ਠੀਕ ਹੈ ਜੀ, ਇਹ ਦੋਨੇ ਇਹਦੇ ਨਾਮ ਹੀ ਆ। ਠੀਕ ਹੈ, ਜਿਵੇਂ ਤੁਸੀਂ ਕਹਿ ਦਿੰਦੇ ਆ ਪੋਜ਼ਿਟਿਵ ਵਾਈਬ ਤੇ ਬਲਜਿੰਦਰ ਸਰ, ਗੱਲ ਇੱਕੋ ਹੀ ਹੈ ਨਾ, ਉਵੇਂ ਆਈਪੀ ਤੇ ਆਈਪੀ 4 ਇੱਕੋ ਹੀ ਹੈ। ਇੱਕ ਆਇਆ ਸੀਗਾ ਆਪਣਾ ਆਈਪੀ 6, ਇਹ 2012 ਦੇ ਵਿੱਚ ਆਇਆ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਦੋਵਾਂ 'ਚ ਫਰਕ ਕੀ ਹੈ। ਫਰਕ ਇਹ ਹੈ ਜਿਹੜਾ ਆਈਪੀ 4 ਸੀਗਾ ਰਾਜੇ, ਉਹ 'ਚ ਠੀਕ ਹੈ ਜੀ, ਇੱਕ ਤਾਂ ਡਿਵਾਈਸਿਸ ਵੱਧ ਹੋ ਗਈਆਂ ਸੀਗੀਆਂ, ਉਸ ਡਿਵਾਈਸਿਸ ਨੂੰ ਸੰਭਾਲਣਾ ਔਖਾ ਸੀ, ਉਹਦੇ ਵਾਸਤੇ ਇੱਕ ਨਵਾਂ ਵਰਜ਼ਨ ਕ੍ਰੀਏਟ ਕੀਤਾ ਗਿਆ 2012 ਦੇ ਵਿੱਚ। ਆਈਪੀ 4 ਜਿਹੜਾ ਤੁਹਾਡੇ ਪੇਪਰ ਵਾਸਤੇ ਕੁਐਸਚਨ ਆਉਂਦਾ ਵੀ ਆਈਪੀ ਜਿਹੜਾ 4 ਹੈਗਾ ਇਹਦੀ ਲੈਂਥ ਕਿੰਨੀ ਹੁੰਦੀ ਹੈ, ਇਹ ਕਿੰਨੇ ਬਿਟ ਤੇ ਕੰਮ ਕਰਦਾ ਰਾਜੇ? ਤਾਂ ਇਹ 32 ਬਿਟ ਤੇ ਕੰਮ ਕਰਦਾ। ਠੀਕ ਹੈ ਜੀ, ਇਹ ਕਿੰਨੇ ਤੇ ਕਰਦਾ? 32 ਬਿਟ ਤੇ ਕੰਮ ਕਰਦਾ, ਜਾਂ ਆਪਾਂ ਨੂੰ ਐਂ ਕਹਿ ਸਕਦੇ ਹਾਂ ਦੇਸੀ ਤਰੀਕੇ ਨਾਲ 4 ਬਾਈਟ ਤੇ ਕੰਮ ਕਰਦਾ। ਠੀਕ ਹੈ, 4 ਬਾਈਟ ਦਾ ਮਤਲਬ ਕੀ ਹੋ ਗਿਆ? 1 ਬਾਈਟ ਦੇ ਵਿੱਚ 8 ਬਿਟ ਹੁੰਦੀਆਂ, ਤਾਂ 8 ਚੌਕਾ 32। ਕੁਐਸਚਨ ਘੁਮਾ ਕੇ ਪਾ ਸਕਦਾ ਐਗਜ਼ਾਮੀਨਰ, ਉੱਥੇ 4 ਬਾਈਟ ਪਾ ਦੂਗਾ, ਤਾਂ ਤੁਹਾਨੂੰ ਭੁਲੇਖਾ ਨਹੀਂ ਪੈਣਾ ਚਾਹੀਦਾ। 4 ਬਾਈਟ ਕਹਿ ਲਓ ਜਾਂ ਫਿਰ 32 ਬਿਟ ਕਹਿ ਲਓ, ਇੱਕੋ ਗੱਲ ਹੀ ਹੈ, ਕਿਉਂਕਿ ਲਾਸਟ ਵੀਡੀਓ 'ਚ ਮੈਂ ਕਰਵਾਇਆ 1 ਬਾਈਟ ਦੇ ਵਿੱਚ 8 ਬਿਟਸ ਹੁੰਦੀਆਂ। ਇੱਕ ਤਾਂ ਲੈਂਥ ਪਤਾ ਲੱਗ ਗਈ, ਹੁਣ ਆਈਪੀ 6 ਦੀ ਲੈਂਥ ਕਿੰਨੀ ਹੈ ਇਹ ਵੀ ਪੁੱਛ ਲੈਂਦਾ ਹੁੰਦਾ ਹੈ। ਠੀਕ ਹੈ, ਆਈਪੀ 6 ਦੀ ਜਿਹੜੀ ਲੈਂਥ ਹੈਗੀ ਹੈ ਰਾਜੇ, ਉਹ 128 ਬਿਟ ਲੰਬਾ ਹੈ। ਠੀਕ ਹੈ ਜੀ, ਹੁਣ ਦੂਜੀ ਗੱਲ ਇਹ ਹੈ, ਜਦੋਂ ਵੀ ਮੈਂ ਇਹਦਾ ਐਡਰੈਸ ਲਿਖਣਾ ਹੈ ਤਾਂ ਮੈਂ ਐਡਰੈਸ ਨੂੰ ਸੈਪਰੇਟ ਕਿਹਦੇ ਨਾਲ ਕਰਨਾ ਰਾਜੇ? ਮੈਂ ਕਰਨਾ ਡਾਟ ਦੇ ਨਾਲ। ਇਹਦੇ ਵਿੱਚ ਡਾਟ ਸਿੰਬਲ ਯੂਜ਼ ਹੁੰਦਾ ਹੈ, ਇਹਦੇ ਵਿੱਚ ਕਿਹੜਾ ਸਿੰਬਲ ਯੂਜ਼ ਹੁੰਦਾ ਹੈ? ਕੋਲਨ। ਠੀਕ ਹੈ ਜੀ, ਤੁਹਾਨੂੰ ਮੈਂ ਐਗਜ਼ਾਮਪਲ ਲਿਖ ਕੇ ਵਿਖਾ ਦਿੰਦਾ। ਵੈਸੀ ਜਿਵੇਂ ਹੁਣ ਜ਼ਿਆਦਾਤਰ ਆਪਾਂ ਆਹ ਯੂਜ਼ ਕਰਦੇ ਹਾਂ, ਮੰਨ ਲਓ ਇੱਕ ਆਈਪੀ ਐਡਰੈਸ ਹੈ ਆਪਣਾ, ਆਪਾਂ ਕਲਾਸ ਸੀ ਦੇ ਵਿੱਚ ਕੰਮ ਕਰਦੇ ਹਾਂ 100। ਠੀਕ ਹੈ, ਮੈਂ ਕਹਿ ਦਵਾਂ 168.2.11, ਤਾਂ ਡਾਟ ਦੇ ਨਾਲ ਰਿਪ੍ਰੈਜ਼ੈਂਟ ਕਰਦੇ ਹਾਂ, ਕਿਉਂਕਿ ਇਹ ਕਰਦਾ ਕੰਮ ਡੈਸੀਮਲ ਦੇ ਵਿੱਚ। ਠੀਕ ਹੈ ਜੀ, ਤੇ ਇਹ ਕੰਮ ਕਰਦਾ ਜੀ ਹੈਕਸਾ ਡੈਸੀਮਲ ਨੰਬਰ ਸਿਸਟਮ, ਇਹ ਵੀ ਕਰਵਾਇਆ ਹੋਇਆ। ਵੈਸੇ ਯਾਦ ਕਰਨ ਦੀ ਜ਼ਰੂਰਤ ਨਹੀਂ ਹੈਗੀ, ਇੰਨੇ ਭੰਬੜ ਭੁੱਤੇ ਚ ਨਾ ਪਿਓ, ਤੁਹਾਨੂੰ ਮੈਂ ਗੱਲ ਦੱਸ ਦਿੰਦਾ। ਯਾਦ ਕੀ ਰੱਖਣਾ, ਆਈਪੀ ਦੇ ਦੋ ਵਰਜ਼ਨ ਨੇ 4 ਤੇ 6। ਠੀਕ ਹੈ, ਆਈਪੀ 4 ਕਿੰਨਾ 32 ਬਿਟ ਲੰਮਾ, ਤੇ ਆਈਪੀ 6 ਕਿੰਨਾ 128 ਬਿਟ ਲੰਮਾ। ਆ ਕੀ ਚ ਕੰਮ ਕਰਦਾ? ਡੈਸੀਮਲ ਚ, ਇਹ ਹੈਕਸਾ ਡੈਸੀਮਲ ਨੰਬਰ ਸਿਸਟਮ ਚ ਕੰਮ ਕਰਦਾ, ਇਹ ਡਾਟ ਨਾਲ ਰਿਪ੍ਰੈਜ਼ੈਂਟ ਕਰਦਾ, ਇਹ ਕੋਲਨ ਦੇ ਨਾਲ ਰਿਪ੍ਰੈਜ਼ੈਂਟ ਕਰਦਾ। ਬਸ ਇਸ ਤੋਂ ਜ਼ਿਆਦਾ ਡਿਟੇਲ ਚ ਜਾਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਪਾਂ ਕੰਪਿਊਟਰ ਇੰਜੀਨੀਅਰ ਨਹੀਂ ਬਣਨਾ, ਬਸ ਆਪਾਂ ਪੇਪਰ ਕਲੀਅਰ ਕਰਨਾ। ਠੀਕ ਹੈ ਜੀ, ਹੁਣ ਜਿਹੜੀ ਅੱਗੇ ਮੈਂ ਤੁਹਾਨੂੰ ਗੱਲ ਦੱਸੀ ਹੈ, ਬੱਚਿਆਂ ਨੂੰ ਜਿਹੜਾ ਭੁਲੇਖਾ ਪੈਂਦਾ, ਪਹਿਲਾਂ ਤਾਂ ਆਪਾਂ ਗੱਲ ਕਰਦੇ ਇਹ ਸਾਰਿਆਂ ਨੂੰ ਸੰਭਾਲਦਾ ਕੌਣ ਹੈ? ਇਹ ਸਾਰਿਆਂ ਨੂੰ ਸੰਭਾਲਣ ਵਾਸਤੇ ਆਪਣੇ ਕੋਲੇ ਕੀ ਹੈ ਰਾਜੇ? ਇੱਕ ਆਰਗੇਨਾਈਜੇਸ਼ਨ ਹੈ, ਉਸ ਆਰਗੇਨਾਈਜੇਸ਼ਨ ਦਾ ਨਾਮ ਕੀ ਹੈ? ਉਹਦਾ ਨਾਮ ਹੈਗਾ IANA। ਠੀਕ ਹੈ ਜੀ, ਇਹਦੀ ਫੁੱਲ ਫਾਰਮ ਯਾਦ ਰੱਖ ਲਿਓ, ਬਹੁਤ ਵਾਰੀ ਪੁੱਛੀ ਜਾਂਦੀ ਹੈ, ਬਹੁਤ ਪੇਪਰਾਂ 'ਚ ਆਈ ਹੈ ਰਾਜੇ, ਇਹਦੀ ਫੁੱਲ ਫਾਰਮ ਯਾਦ ਰੱਖਣੀ ਹੈ। ਠੀਕ ਹੈ, ਜਿਹਨੂੰ ਆਪਾਂ ਐਬਰੀਵੇਸ਼ਨ ਵੀ ਕਹਿ ਦਿੰਦੇ ਹਾਂ ਫੁੱਲ ਫਾਰਮ, ਤਾਂ ਇਹਦੀ ਹੈਗੀ ਆ ਫੁੱਲ ਫਾਰਮ ਇੰਟਰਨੈਟ ਅਸਾਈਨਡ ਨੰਬਰਸ ਅਥਾਰਟੀ। ਠੀਕ ਹੈ, ਯਾਦ ਰੱਖ ਲਿਆ, ਇਹ ਤਾਂ ਹੈਗੀ ਆ ਆਰਗੇਨਾਈਜੇਸ਼ਨ, ਹਾਲਾਂਕਿ ਇਹ ਇਕੱਲੀ ਨਹੀਂ ਕੰਮ ਕਰਦੀ, ਇਹਦੇ ਨਾਲ ਇੱਕ ਹੋਰ ਸੰਸਥਾ ਕੰਮ ਕਰਦੀ ਹੈ, ਉਹਨੂੰ ਕਹਿ ਦਿੰਦੇ ਆ RIRS। ਕੀ ਕਹਿ ਦਿੰਦੇ ਆ? RIRS। ਠੀਕ ਹੈ ਜੀ, ਇਹ ਸੰਸਥਾ ਦਾ ਨਾਮ ਕੀ ਹੈ? ਰੀਜਨਲ ਇੰਟਰਨੈਟ ਰਜਿਸਟਰੀਜ਼। ਠੀਕ ਹੈ ਜੀ, ਇਹਦਾ ਨਾਮ ਕੀ ਹੈ? ਵੈਸੇ ਕਦੇ ਪੁੱਛਿਆ ਨਹੀਂ ਗਿਆ, ਤੁਹਾਡੀ ਡਿਟੇਲ ਵਾਸਤੇ ਮੈਂ ਦੱਸ ਰਿਹਾ, ਇੰਨੀ ਵੈਸੇ ਡਿਟੇਲ ਜਾਣ ਦੀ ਜ਼ਰੂਰਤ ਨਹੀਂ ਹੈਗੀ। ਰੀਜਨਲ, ਠੀਕ ਹੈ ਜੀ, ਇੰਟਰਨੈਟ ਰਜਿਸਟਰੀਜ਼। ਠੀਕ ਹੈ ਜੀ, ਵੈਸੇ ਇੰਨੀ ਡਿਟੇਲ ਚ ਕਦੇ ਉਹਨਾਂ ਨੇ ਪੁੱਛਿਆ ਨਹੀਂ ਹੈਗਾ ਗਾ। ਠੀਕ ਹੈ, RIR ਇਹ ਤਾਂ ਜਿਹੜੀ ਹੈਗੀ ਹੈ ਸੰਸਥਾ ਜਿਹੜੀ ਕੀ ਕਰਦੀ ਹੈ? ਸੰਭਾਲਦੀ ਹੈ। ਠੀਕ ਹੈ, ਹੁਣ ਇਹ ਹੁੰਦਾ ਵੀ ਜਦੋਂ ਆਪਣਾ ਕੰਪਿਊਟਰ ਆਟੋਮੈਟਿਕਲੀ ਜਾਂਦਾ ਨੈਟਵਰਕ ਦੇ ਵਿੱਚ, ਤਾਂ ਉਹਨੂੰ ਇੱਕ ਨੰਬਰ ਮਿਲ ਜਾਂਦਾ ਜਿਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਆਈਪੀ ਐਡਰੈਸ ਕਹਿ ਦਿੰਦੇ ਹਾਂ। ਤਾਂ ਉਹਦੇ ਵਾਸਤੇ ਇਹ ਨਹੀਂ ਹੈਗਾ ਵੀ ਉੱਥੇ ਕੋਈ ਆਪਰੇਟਰ ਬੈਠਾ, ਉਹ ਚੈੱਕ ਕਰੂਗਾ ਵੀ ਹਾਂ ਆਹ ਕੰਪਿਊਟਰ ਅਟੈਚ ਹੋ ਗਿਆ, ਭਾਈ ਇਹਨੂੰ ਆਹ ਨੰਬਰ ਦੇ ਦਿਓ। ਇੰਨਾ ਕੰਮ ਸੰਭਾਲਣ ਵਾਸਤੇ ਇੰਨੇ ਬੰਦੇ ਨਹੀਂ ਲਾਉਂਦੇਗੇ, ਉਹਦੇ ਵਾਸਤੇ ਇੱਕ ਐਲਗੋਰਿਥਮ ਹੈ, ਇੱਕ ਪ੍ਰੋਟੋਕਾਲ ਹੈ। ਪ੍ਰੋਟੋਕਾਲ ਕੀ ਹੁੰਦਾ? ਨਿਯਮਾਂ ਦਾ ਸਮੂਹ, ਸੈੱਟ ਆਫ ਰੂਲਸ ਨੂੰ ਪ੍ਰੋਟੋਕਾਲ ਕਹਿ ਦਿੰਦੇ ਹਾਂ ਆਪਾਂ। ਤੇ ਇਹਦੇ ਵਾਸਤੇ ਇੱਕ ਪ੍ਰੋਟੋਕਾਲ ਕੰਮ ਕਰਦਾ ਰਾਜੇ, ਉਸ ਪ੍ਰੋਟੋਕਾਲ ਨੂੰ ਕੀ ਕਹਿ ਦਿੰਦੇ ਹਾਂ ਆਪਾਂ? DHCP। ਸੁਣਿਆ ਹੋਊਗਾ ਤੁਸੀਂ, ਠੀਕ ਹੈ ਜੀ, DHCP। DHCP ਦੀ ਵੀ ਫੁੱਲ ਫਾਰਮ ਪੁੱਛਦੇ ਹੁੰਦੇ ਆ, ਇਹਦੀ ਫੁੱਲ ਫਾਰਮ ਕੀ ਹੈ?
डायनेमिक का मतलब होंगे जो ऑटोमैटिकली ऑनलाइन काम करे। डायनेमिक होस्ट कॉन्फिगरेशन प्रोटोकॉल DHCP की करता है, जो भी कोई कंप्यूटर नवा इन मिलता है नेटवर्क के ऑटोमैटिकली एक नंबर दे देता है, उसमें आप कह दें IP एड्रैस। बस याद हो गया, हुण मैं लगता भी IP एड्रैस के बारे आप सारिया गल्लां कर लिया ने, तो इस तो वध कोई क्वेश्चन नहीं पूछा जाता IP एड्रैस के विचों। ठीक है जी, अगले क्वेश्चन वाल मूव करिए। अगला क्वेश्चन आ गया जी अपने कोले सेकंड वन, कहिंदा जी व्हाट इज द शॉर्टकट टू क्लीयर स्पेसिफिक कंटेंट ऑफ द सैल। हुण सैल दे विचों कोई आपां किसी कंटेंट नूं साफ करना डिलीट करना तो उहदे वास्ते किहड़ी कुंजी वरती जांदी है। मैं इन्नी डिटेल दे विच क्लास नूं कहां लैके जा रहा राजे, इत्थे नवे बच्चे भी जुड़े हुए है ते कुछ मिसगाइड हुए भी बच्चे हैगे है जिन्हां नूं कंप्यूटर बहुत औखा लगता है। कंप्यूटर हालांकि बहुत सौखा है, ठीक है, डरन की जरूरत नहीं हैगी। हुण आ क्वेश्चन इन्ना सौखा है, लेकिन यह क्वेश्चन मैं तां पाया है बहुत सारे बच्चे की करके आए इस गलती करके आए है। ठीक है, वह घबरा जाते हैं यार, शिफ्ट प्लस होम लिखा है, कंट्रोल प्लस होम लिखा है, ये जिहड़ियां शॉर्टकट कुंजियां ने तद तक तुहानू याद नहीं होनियां जब तक तुसीं इहनू एप्लीकेबल नहीं करते, चला के देखो। हुण कंट्रोल सी कंट्रोल वी आपां नूं क्यों नहीं भुलदी, क्योंकि मोस्टली आपां सारे टाइपिंग करते समय इन्हां नूं यूज करते हैं। ठीक है, हुण डिलीट वास्ते आपां नूं पता दो कुंजियां वरतियां जांदियां, किहड़ियां किहड़ियां, एक तां वरती जांदी आपणे कोले बैक स्पेस। ठीक है, जिहदा देखो कंसैप्ट क्लीयर होणगे, मैं वार वार कह रहा 47 वीडियो पईआं ने यूट्यूब ते बिल्कुल फ्री और डिटेल दे विच, गरंटी इह है किसे कोल पेड बैच लै लो अपना फ्री पढ़ लो, अपने आला समझ आऊगा, तुहानूं पेपर च कंटेंट भी देखण नूं मिलेगा। जे कोई चीज़ फ्री पई है उहदी कदर करिया करो, तां एक वारी थ्यूरी जरूर लाउणी है, कल्ले MCQ नहीं पढ़ने। बैकस्पेस की करती है, ये डिलीट करती है वन करैक्टर, ठीक है जी, एट ए टाइम ते ये एक करैक्टर डिलीट करेगी, पर कित्थों करेगी राजे, करसर दे लैफ्ट साइड तो करेगी। ठीक है जी, ये करसर दे लैफ्ट साइड वाली साइड करेगी। मान लो मैं इत्थे एक वर्ड लिखा हैलो, तो मेरा करसर इत्थे ब्लिंक कर रहा है, आ करसर मेरा ब्लिंक कर रहा, तो इहदा जे मैं बैकस्पेस की नपूंगा तो वह डिलीट कर दूंगा। ठीक है जी, दूजी की कड़ी कड़ी होंगी है मेरे को, डेल की, जिन्होंने आप डिलीट की भी बोल दें, एक इस साइड तो करती है, यह भी एक टाइम से एक करैक्टर करेगी, एक कितों करेगी, ये राइट साइड तो करेगी। ठीक है, मान लो आ करसर है मेरा, तो राइट, अगर मैं डेल की नपती तो यह एच डिलीट कर दूंगी। ठीक है, हुण इत्थे देखो तुहानू आंसर की आना चाहिए सीगा, तो हुण किसे आपां सैल दे विच खड़े हाँ। ठीक है, सैल की हुंदा है, जिथे रो ते कॉलम इंटरसैक्ट करते हैं, डेट इज कॉल्ड सैल इन द वर्कशीट। तो वर्कशीट के सैल हुंदा, सैल दे विच डाटा हुंदा है, तो डाटा अगर मिटाउणा होगा आपां की नपांगे राजे, बैक स्पेस की नपांगे। क्लीयर हो गया, हुण दूजियां ऑप्शन भी देख लैंदे हां आपां। दूजियां ऑप्शन कड़ियां, शिफ्ट प्लस होम कादे वास्ते वरत्या जांदा है एक्सल दे विच, वर्ड दे विच इहदा काम वखरा होगा, एक्सल दे विच दस रिहा। एक्सल दे विच इह की करदा है, किसी रो की सिलेक्शन की कर दिंदा, एक्सटेंड कर दिंदा, कितों तक कर दिंदा, उहदे बिगनिंग तक। सपोज मैं तुहानूं एक एग्जाम्पल लै लैंदा, छोटी जिही आपां एग्जाम्पल लै लैंदे हां, मान लो इत्थे लै लैंदे हां, मान लो की सीगा आ मेरे, मैं एक वर्कशीट बना रहा, इहदे विच की है मेरे कोले कॉलम है A, B, C, इधर मेरे कोले की होंदियां ने रोज़ होंदियां ने 1, 2, 3। मान लो इत्थे कोई अपने कोल डाटा सीगा 44, 30, इत्थे हैगा 25। मान लो मैं जिहड़ी सिलेक्ट कीती हुई है राजे, आ रो आ दो कॉलम सिलेक्ट किए हुए है, इस रो दे दो कॉलम सिलेक्ट किए हुए है, जे मैं शिफ्ट प्लस होम नप दूंगा तो यह सिलेक्शन कितने तक एक्सटेंड कर देगा, ये बिगनिंग तक कर देगा। ठीक है जी, समझ आ गई, शिफ्ट प्लस होम की करता, एक्सटेंड द सिलेक्शन। ठीक है जी, एक्सटेंड द सिलेक्शन टू द बिगनिंग ऑफ द करंट रो, जी करंट रो की सिलेक्शन हैगी है उन्होंने बिगनिंग तक ही कर दूंगा, एक्सटेंड कर दूंगा। क्लीयर हो गया, हुण आपां नूं पता एंटर की करती है, कहदे वास्ते होंदी है, यह नैक्सट सैल विच जाण वास्ते। ठीक है जी, जे वर्ड की गल करांगे तां नैक्सट लाइन विच जाण वास्ते। ठीक है जी, जे आपां उही गल करांगे पावर पॉइंट की तां नैक्सट स्लाइड विच जाण वास्ते। ते कंट्रोल प्लस होम कहदे वास्ते होंदा है, जे मैं वर्ड की गल करूंगा तां बिगनिंग ऑफ डॉक्यूमेंट, डॉक्यूमेंट के बिल्कुल शुरुआत दे विच जाण वास्ते। हुण एक्सल दे विच सब तो शुरुआती किहड़ा होंदा है, सब तो शुरुआती सैल होंदा है A1, तां एक्सल विच कित्थे जाण वास्ते, एक्सल विच सब तो लैफ्ट मोस्ट सैल दे विच जाण वास्ते कंट्रोल प्लस होम वरत्या जांदा है। लैफ्ट मोस्ट क्यों कहिंदे आ, क्योंकि जिहड़ा आ सब तो लैफ्ट मोस्ट होगा वर्कशीट दे विचों, सब तो पहला सैल होगा, इहदा एड्रैस की होगा A1। आई होप तुहानूं इह चीज़ क्लीयर होगी होगी, बहुत डिटेल च कर रहे हैं राजे। जे किसी नूं आउंदा होया वीडियो फास्ट कर लियो, जे किसी नूं ना आउंदा होया नॉर्मल वीडियो देख लियो, जे किसी नूं बिल्कुल ही ना आउंदा होया तां स्लो कर लियो वीडियो, यूट्यूब ते सब कुछ हैगा,
सारियां ऑप्शनां तुहानूं मिल जाणगीआं। अगले क्वेश्चन वाल मूव करिए जी आपां। अगला क्वेश्चन भी बहुत सौखा है, पर कल ही मैनूं एक बच्चे दा डाउट आया सीगा कि सर सानूं समझ नहीं लगदी ट्रांजिशंस की हुंदियां, एनीमेशन की हुंदा है, मोशन पाथ की हुंदा है। अज सारे कपाट खोल लांगे, टेंशन करने की जरूरत नहीं हैगी, ताइए अज मैं स्लाइड दे विच पढ़ा रहा, ठीक है, पीडीएफ नहीं पढ़ा रहा। तो कहिंदा जी स्पैशल इफेक्ट्स यूज टू इंट्रोड्यूस द स्लाइड इन द प्रेजेंटेशंस आर, इत्थे ध्यान नाल पढ़ने वाला वर्ड की है, कहिंदा स्पैशल इफेक्ट, ठीक है जी, जेड़े किथे लगाए जाते हैं, स्लाइड्स के उपर लगाए जाते हैं, बस ध्यान यह रखना, जिहड़ी चीज स्लाइड ते लगती है ना स्लाइड के वास्ते उन्हूं कह देंदे ट्रांजिशंस, ठीक है जी। इहदा आंसर की आना थोड़ा, ट्रांजिशंस आना है। हालांकि जिहड़ा आ पेपर विच क्वेश्चन आया इन्होंने ऑप्शन इन्नियां कंफ्यूज करने वाली नहीं पाईआं गईआं, जे इत्थे मोशन पाथ पा देंदे, जे इत्थे एनीमेशन पा देंदे, मोस्टली एनीमेशन पाउंदे हुंदे आ नाल, ते बच्चे एनीमेशन दे विच भुलेखा पै जांदा है। हुण दसो मैं तुहानूं दसदा ट्रांजिशंस हुंदियां की है। आ देखो हुण मैं स्लाइड नूं नैक्सट करूंगा तां इह स्लाइड दे उपर मैं एक ट्रांजिशन लाई है, स्लाइड उपर नूं चली जाऊगी, तां ध्यान नाल नोट करियो। देखो मैं इह स्लाइड नूं नैक्सट करदा राजे, तां आ देखो स्लाइड उपर नूं चली गई, तां उपर नूं चली गई मैं की लाई होई, उत्थे ट्रांजिशन लाई होई है, ट्रांजिशन पूरी स्लाइड दे उपर लगदी है, एनीमेशन किसी पर्टिकुलर ऑब्जेक्ट दे उपर लगदी है। हुण एनीमेशन की हुंदा है, तुसीं मान लो कोई भी शेप इंसर्ट कर ली, ट्रायंगल कर ली, कोई आपकी पिक्चर कर ली, कोई भी ऑब्जेक्ट तुसीं स्लाइड ते इंसर्ट कर लिया, उन्हूं कोई तुसीं, ठीक है जी, घुमाउणा फिराउणा, उहदे वास्ते एनीमेशन यूज हुंदा है। हुण मैं एक ट्रायंगल लाया होया, देखो आ हो गया एनीमेशन, वह थल्लों उपर आया, ठीक है जी, ये की हो गया एनीमेशन। दोबारा चला के दिखा दिंदा, इहनूं वापस भेज दिंदे आपां, ठीक है जी। आ देखो ये की हो गया जी एनीमेशन, एनीमेशन किसी पर्टिकुलर ऑब्जेक्ट के उपर लगाया जाता है। हुण लास्ट ते रह गया मोशन पाथ, मोशन पाथ का भी बहुत क्वेश्चन आउंदा हुंदा है, मोशन पाथ कादे वास्ते यूज किया जाता है, स्लाइड्स के उपर ऑब्जेक्ट नूं मूव करने वास्ते। बहुत बारी क्वेश्चन आया है, जेल वार्डन च आऊगा पक्का 100% भी मोशन पाथ कादे वास्ते वरत्या जाता है, टू मूव द ऑब्जेक्ट्स ऑन द स्लाइड, स्लाइड के उपर ऑब्जेक्ट्स नूं घुमाउण वास्ते। ते मैं बड़ी बारी गड्डी घुमाई, अज आपां ट्रैक्टर लिया, ट्रैक्टर घुमावांगे आपां, इहनूं मैं की कीता होया, इहदे उपर मैं एक मोशन पाथ लाया होया, मोशन पाथ किवें लाया, ये ट्रैक्टर घूम के आए चला जाए, मैं एक पाथ लाया होया तो उन्होंने मैं हम पाथ नूं चलाऊंगा तो ट्रैक्टर घूम जूगा। आ देखो घूम गया ना ट्रैक्टर, इतने मैं की लाया होया राजे, इतने मैं मोशन पाथ लाया होया। क्लीयर हो गया ट्रांजिशन की हुंदी है, मोशन पाथ की हुंदा है, एनीमेशन की हुंदी है। एनीमेशन ते मोशन पाथ ऑब्जेक्ट ते लगदा है, ते ट्रांजिशन पूरी स्लाइड ते लगूगी। क्लीयर जी। चलो जी जे क्लास वधिया लग रही है भाई लाइक शेयर कर दिया करो, ਵੱਧ ਤੋਂ ਵੱਧ ਸ਼ੇਅਰਿੰਗ ਕਰਿਆ ਕਰੋ, ਐਂ ਨਾ ਸੋਚਿਆ ਕਰੋ ਵੀ ਅਸੀਂ ਪੜ੍ਹ ਲਿਆ ਤੇ ਜੇ ਦੂਜੇ ਨੂੰ ਅੱਗੇ ਸ਼ੇਅਰ ਕਰਤੀ ਤੇ ਸਾਡਾ ਨੰਬਰ ਨਹੀਂ ਆਉਣਾ ਹੁੰਦਾ। ਪਰਮਾਤਮਾ ਅੱਗੇ ਹਾਜ਼ਰ ਨਾਜ਼ਰ ਸਮਝ ਕੇ ਸੱਚ ਜਾਣਿਓ, ਜਦੋਂ ਤੁਸੀਂ ਕਿਸੇ ਦੂਜੇ ਦਾ ਭਲਾ ਸੋਚਣ ਲੱਗ ਜਾਂਦੇ ਨਾ, ਤੁਹਾਡੀ ਝੋਲੀ ਪਰਮਾਤਮਾ ਪਹਿਲਾਂ ਭਰ ਦਿੰਦਾ, ਇਹ ਜਮਾਈਆਂ ਹੋਈਆਂ ਗੱਲਾਂ ਨੇ। ਤਾਂ ਇਸ ਕਰਕੇ ਵੱਧ ਤੋਂ ਵੱਧ ਸ਼ੇਅਰਿੰਗ ਕਰਿਆ ਕਰੋ, ਜੇ ਮੈਂ ਐਂ ਸੋਚਣ ਲੱਗ ਜਾਵਾਂ ਤਾਂ ਮੈਂ ਕਦੇ ਵੀ ਪੋਜ਼ਿਟਿਵ ਵਾਈ ਪੰਜਾਬ ਖੜਾ ਨਹੀਂ ਕਰ ਸਕਦਾ ਸੀਗਾ ਜੇ ਮੈਂ ਐਂ ਸੋਚ ਲਵਾਂ। ਮੈਨੂੰ ਹੁਣ ਵੀ ਕਈ ਜਿਹੜੇ ਮੇਰੇ ਸਟੂਡੈਂਟ ਪਿਆਰ ਕਰਦੇ, ਉਹ ਕਹਿਣਗੇ ਸਰ ਵੀ ਤੁਸੀਂ ਸਾਰੀਆਂ ਮੈਰਾਥਨ ਨਾ ਪੇਡ ਕਰ ਦਿਓ ਜਾਂ ਪ੍ਰਾਈਵੇਟ ਕਰ ਦਿਓ, ਤੇ ਹਾਲਾਂਕਿ ਨਾ ਮੈਂ ਕਦੇ ਕੀਤੀਆਂ ਨਾ ਮੈਂ ਕਰੂੰਗਾ। ਮੈਂ ਕਹਿੰਦਾ ਜਿੱਦਣ ਮੈਂ ਪੇਡ ਕਰਤੀਆਂ ਜਾਂ ਪ੍ਰਾਈਵੇਟ ਕਰਤੀਆਂ ਤਾਂ ਉਦੋਂ ਪੋਜ਼ਿਟਿਵ ਹੈ ਪੰਜਾਬ ਖਤਮ ਹੋ ਜਾਊਗਾ, ਕਿਉਂਕਿ ਮੈਨੂੰ ਵਿਸ਼ਵਾਸ ਹੈ ਕਿ ਜੇ ਸੋਚ ਨੂੰ ਤੁਸੀਂ ਲੈ ਕੇ ਚੱਲਦੇ ਹੋ ਪਰਮਾਤਮਾ ਤੁਹਾਡਾ ਤਾਂ ਸਾਥ ਦਿੰਦਾ। ਜੇ ਅੱਜ ਲੋਕ ਇੰਨੀ ਟੀਮਾਂ 'ਚ ਕੰਮ ਕਰਦੇ ਆ ਕਿ ਮੈਂ ਇਕੱਲਾ, ਤੁਸੀਂ ਮੇਰੀ ਜਰਨੀ ਦੇਖੀ ਹੋਈ ਹੈ, ਮੋਬਾਈਲ ਤੋਂ ਲੈਪਟਾਪ, ਲੈਪਟਾਪ ਤੋਂ ਆਪਾਂ ਬੋਰਡ 'ਤੇ ਆਏ ਹਾਂ, ਇਕੱਲੀ ਇਕੱਲੀ ਚੀਜ਼ ਆਪਾਂ ਆਪਦੇ ਪੈਸੇ ਦੀ ਖਰੀਦੀ ਹੈ, ਤੇ ਆਪਣੇ ਕੋਰਸ ਵੀ ਬਹੁਤ ਸਸਤੇ ਆ, ਤੇ ਅੱਜ ਤੱਕ ਮੈਂ ਬੋਰਡ ਤੇ ਖੜਾ ਹੋ ਕੇ ਅੱਜ ਕਹਿ ਰਿਹਾ, ਅੱਗੇ ਲੈਪਟਾਪ ਤੇ ਬੈਠ ਕੇ ਕਹਿੰਦਾ ਹੁੰਦਾ, ਇੱਕ ਵੀ ਬੱਚਾ ਪੂਰੇ ਪੰਜਾਬ ਚੋਂ, ਪੂਰੇ ਇੰਡੀਆ ਚੋਂ ਜਿਹੜੇ ਵੀ ਪੜ੍ਹ ਰਿਹਾ, ਇਹ ਐਂ ਨਹੀਂ ਕਹਿ ਸਕਦਾ ਵੀ ਬਲਜਿੰਦਰ ਸਰ ਨੇ ਸਾਡਾ 1 ਰੁਪਈਆ ਮਾਰ ਲਿਆ। ਹਾਲਾਂਕਿ ਪੱਲੋਂ ਜ਼ਰੂਰ ਭਰੇ ਹੋਣਗੇ ਬੱਚੇ ਦੇ ਪੈਸੇ, ਠੀਕ ਹੈ, ਪਰ ਕਦੇ ਕਿਸੇ ਦਾ 1 ਰੁਪਈਆ ਨਹੀਂ ਮਾਰਿਆ। ਤਾਂ ਮੈਂ ਕਹਿੰਦਾ ਇੱਕ ਸੋਚ, ਇੱਕ ਵਿਜ਼ਨ ਲੈ ਕੇ ਚੱਲੋਗੇ ਤਾਂ ਡੈਫੀਨੇਟਲੀ ਤੁਸੀਂ ਜ਼ਿੰਦਗੀ ਵਿੱਚ ਸਫਲ ਹੋਵੋਗੇ। ਪਰ ਜੇ ਪਹਿਲਾਂ ਹੀ ਮਨ 'ਚ ਖਾਰ ਰੱਖ ਲਓਗੇ ਵੀ ਹਾਂ ਸਾਡਾ ਸਹੀ ਹੋ ਜਾਵੇ, ਦੂਜੇ ਦਾ ਕੀ ਹੈ ਬਾਅਦ 'ਚ ਦੇਖੀ ਜਾਊਗੀ, ਇਹ ਸੋਚ ਕਦੇ ਨਹੀਂ ਚੱਲਦੀ ਹੁੰਦੀ, 1-2 ਦਿਨ ਚੱਲੂਗੀ, ਲੌਂਗ ਟਰਮ ਨਹੀਂ ਚੱਲਦੀ। ਅਗਲਾ ਕੁਸ਼ਚਨ ਕੀ ਆ ਗਿਆ ਜੀ, ਓਬਜੈਕਟਸ ਔਨ ਦਾ ਸਲਾਈਡ ਦੈਟ ਹੋਲਡ ਦਾ ਟੈਕਸਟ ਔਰ ਕਾਲਡ, ਇਹ ਵੀ ਕੁਸ਼ਚਨ ਬਹੁਤ ਵਾਰੀ ਆਇਆ, ਕਹਿੰਦਾ ਉਹ ਓਬਜੈਕਟਸ ਜਿਹੜੇ ਸਲਾਈਡ ਦੇ ਉੱਪਰ ਟੈਕਸਟ ਨੂੰ ਹੋਲਡ ਕਰਦੇ ਆ, ਤਾਂ ਇਹਨੂੰ ਕਈ ਬੱਚੇ ਟੈਕਸਟ ਹੋਲਡਰ ਲਾ ਕੇ ਆ ਜਾਂਦੇ ਰਾਜੇ, ਇਹਨਾਂ ਨੂੰ ਟੈਕਨੀਕਲ ਭਾਸ਼ਾ 'ਚ ਕਹਿ ਦਿੰਦੇ ਆ ਪਲੇਸ ਹੋਲਡਰ, ਠੀਕ ਹੈ ਜੀ। ਬਾਏ ਡਿਫਾਲਟ ਦੋ ਪਲੇਸ ਹੋਲਡਰ ਹੁੰਦੇ ਆ ਸਲਾਈਡ ਦੇ ਵਿੱਚ, ਬਾਏ ਡਿਫਾਲਟ ਦੋ ਹੁੰਦੇ ਆ, ਤੁਸੀਂ ਬਾਅਦ ਜਿੰਨੇ ਮਰਜ਼ੀ ਲਾ ਸਕਦੇ ਹੋ। ਬਾਏ ਡਿਫਾਲਟ ਦਾ ਮਤਲਬ ਹੁੰਦਾ ਆਪਣੇ ਆਪ ਕਿੰਨੇ ਆਉਂਦੇ ਆ, ਦੋ ਆਉਂਦੇ ਆ,
ਤਾਂ ਤੁਹਾਨੂੰ ਮੈਂ ਦਿਖਾ ਦਿੰਦਾ ਪਲੇਸ ਹੋਲਡਰ ਹੁੰਦੇ ਕੀ ਆ ਰਾਜੇ, ਆਹ ਹੁੰਦੇ ਆ ਜੀ ਪਲੇਸ ਹੋਲਡਰ, ਠੀਕ ਹੈ ਜੀ। ਆਹ ਦੇਖੋ ਆਹ ਪੂਰੀ ਕੀ ਹੋ ਗਈ ਆਪਣੀ, ਆਹ ਪੂਰੀ ਤਾਂ ਆਪਣੀ ਕੀ ਹੋ ਗਈ ਰਾਜੇ, ਇੱਕ ਸਲਾਈਡ ਹੋ ਗਈ, ਠੀਕ ਹੈ ਜੀ। ਇਸ ਸਲਾਈਡ ਦੇ ਵਿੱਚ ਆਹ ਜਿਹੜਾ ਹੈਗਾ ਇਹ ਫਸਟ ਪਲੇਸ ਹੋਲਡਰ ਹੈ, ਇਹ ਸੈਕੰਡ ਪਲੇਸ ਹੋਲਡਰ ਹੈ, ਤਾਂ ਇਹਨਾਂ ਨੂੰ ਕੀ ਕਹ ਦਾਂਗੇ ਆਪਾਂ, ਪਲੇਸ ਹੋਲਡਰ ਵਿੱਚ ਟੈਨ, ਠੀਕ ਹੈ ਜੀ, ਯੂਜ਼ ਟੂ ਐਡ ਦਾ ਟੈਕਸਟ ਇਨ ਦਾ ਸਲਾਈਡ, ਜਿਹੜੇ ਟੈਕਸਟ ਐਡ ਕਰਨ ਵਾਸਤੇ ਵਰਤੇ ਜਾਂਦੇ ਆ ਜਾਂ ਕੰਟੇਨ ਕਰਨ ਵਾਸਤੇ ਵਰਤੇ ਜਾਂਦੇ ਆ ਸਲਾਈਡ ਦੇ ਵਿੱਚ। ਅਗਲਾ ਕੁਐਸਚਨ ਆ ਗਿਆ ਜੀ, ਵਿਚ ਆਪਸ਼ਨ ਆਫ ਦਾ ਕੰਟਰੋਲ ਪੈਨਲ ਟੈਲਸ ਅਬਾਊਟ ਦਾ ਆਪਰੇਟਿੰਗ ਸਿਸਟਮ ਇਨ ਵਿੰਡੋ 10। ਦੇਖੋ ਹਰੇਕ ਵਿੰਡੋ ਦੇ ਵਿੱਚ ਇੱਕ ਕੰਟਰੋਲ ਪੈਨਲ ਹੁੰਦਾ, ਨਾਮ ਤੋਂ ਕਲੀਅਰ ਹੋ ਰਿਹਾ, ਜਿਹੜਾ ਸਾਰਾ ਸਿਸਟਮ ਨੂੰ ਕੀ ਕਰੂਗਾ, ਕੰਟਰੋਲ ਕਰੂਗਾ। ਕੰਟਰੋਲ ਪੈਨਲ ਦੇ ਵਿੱਚ ਵੱਖਰੀਆਂ ਵੱਖਰੀਆਂ ਆਪਸ਼ਨ ਹੁੰਦੀਆਂ ਨੇ, ਠੀਕ ਹੈ, ਈਜ਼ ਆਫ ਅਕਸੈਸ ਹੁੰਦਾ ਹੈ, ਠੀਕ ਹੈ ਜੀ, ਹਾਰਡਵੇਅਰ ਹੁੰਦਾ, ਹਾਰਡਵੇਅਰ ਐਂਡ ਸਾਊਂਡ ਹੁੰਦਾ, ਠੀਕ ਹੈ ਜੀ, ਆਪਣੇ ਅਕਾਊਂਟ ਯੂਜ਼ਰ ਅਕਾਊਂਟ ਹੁੰਦੇ ਆ, ਤਾਂ ਵੱਖਰੀ ਵੱਖਰੀਆਂ ਆਪਸ਼ਨਾਂ ਹੁੰਦੀਆਂ। ਪਹਿਲਾਂ ਆਪਾਂ ਇਸ ਕੁਐਸਚਨ ਨੂੰ ਸਮਝਦੇ ਆ, ਕਹਿੰਦਾ ਕੰਟਰੋਲ ਪੈਨਲ ਦਾ ਕਿਹੜਾ ਵਿਕਲਪ ਜਿਹੜਾ ਹੈਗਾ ਉਹ ਵਿੰਡੋ 10 ਦੇ ਵਿੱਚ ਆਪਰੇਟਿੰਗ ਸਿਸਟਮ ਬਾਰੇ ਜਾਣਕਾਰੀ ਦੱਸਦਾ ਹੈ। ਮਤਲਬ ਇਹ ਦੱਸੂਗਾ ਵੀ ਤੁਹਾਡੇ ਸਿਸਟਮ ਤੇ ਕਿਹੜੀ ਵਿੰਡੋ ਇੰਸਟਾਲ ਹੋਈ ਹੈ, ਤੁਹਾਡਾ ਰੈਮ ਕਿੰਨੇ GB ਹੈ, ਤੁਹਾਡੀ ਵਿੰਡੋ ਦਾ ਵਰਜ਼ਨ ਕੀ ਹੈ, ਤੁਹਾਡੇ CPU ਦੀ ਸਪੀਡ ਕਿੰਨੀ ਹੈ, ਮਤਲਬ ਸਾਰੀ ਜਾਣਕਾਰੀ ਦਊਗਾ। ਤਾਂ ਇਹ ਨਾਮ ਤੋਂ ਕਲੀਅਰ ਹੋ ਰਿਹਾ ਤੁਹਾਡੇ ਸਿਸਟਮ ਬਾਰੇ ਜਾਣਕਾਰੀ ਦੇਣੀ ਆ, ਤਾਂ ਇਹ ਕਰੂਗੀ ਆਪਸ਼ਨ, ਕਿਹੜੀ ਆਪਸ਼ਨ, ਸਿਸਟਮ ਐਂਡ ਸਿਕਿਉਰਿਟੀ ਆਪਸ਼ਨ ਵਰਤੀ ਜਾਂਦੀ ਹੈ। ਤਾਂ ਆਹ ਤੁਹਾਨੂੰ ਮੈਂ ਦਿਖਾ ਦਿੰਦਾ ਰਾਜੇ, ਇਹ ਛੋਟੀਆਂ ਛੋਟੀਆਂ ਆਪਸ਼ਨਾਂ ਹੈਗੀਆਂ, ਤੁਹਾਨੂੰ ਐਕਸਪਲੇਨ ਵੀ ਕਰ ਦਿੰਦਾ ਮੈਂ। ਆਹ ਕੰਟਰੋਲ ਪੈਨਲ ਆ ਗਿਆ, ਚਾਹੇ ਵਿੰਡੋ 10 ਲੈ ਲਓ, 7 ਲੈ ਲਓ, ਵਿਸਟਾ ਲੈ ਲਓ, XP ਲੈ ਲਓ, ਵਿੰਡੋ 11 ਲੈ ਲਓ। ਦੇਖੋ ਜਿਹੜਾ ਸਿਸਟਮ ਐਂਡ ਸਿਕਿਉਰਿਟੀ ਦੇ ਵਿੱਚ ਕੀ ਆ, ਦੇਖੋ ਨਾਮ ਤੋਂ ਕਲੀਅਰ ਹੈ, ਕਹਿੰਦਾ ਰਿਵਿਊ ਯੂਅਰ ਕੰਪਿਊਟਰ ਸਟੇਟਸ, ਠੀਕ ਹੈ ਜੀ, ਫਾਈਲ ਹਿਸਟਰੀ, ਬੈਕਅਪ, ਇਹ ਸਾਰਾ ਕੁਝ ਆਪਾਂ ਇੱਥੇ ਦੇਖ ਸਕਦੇ ਹਾਂ। ਨੈਟਵਰਕ ਐਂਡ ਇੰਟਰਨੈਟ ਦੇ ਵਿੱਚ ਆਪਾਂ ਆਪਣੀ ਕਨੈਕਸ਼ਨ ਬਾਰੇ ਜਾਣਕਾਰੀ ਲੈ ਸਕਦੇ ਹਾਂ। ਹਾਰਡਵੇਅਰ ਵਿੱਚ ਅਗਰ ਆਪਾਂ ਮੰਨ ਲਓ ਨਵਾਂ ਪ੍ਰਿੰਟਰ ਲਗਾਤਾ, ਨਵਾਂ ਸਕੈਨਰ ਲਾਤਾ, ਨਵਾਂ ਸਪੀਕਰ ਲਾਤਾ, ਉਹਦੇ ਬਾਰੇ ਜਾਣਕਾਰੀ, ਠੀਕ ਹੈ ਜੀ। ਪ੍ਰੋਗਰਾਮ ਦੇ ਵਿੱਚ ਜਿਹੜੇ ਵੀ ਆਪਾਂ ਪ੍ਰੋਗਰਾਮ ਇੰਸਟਾਲ ਕੀਤੇ ਹੋਏ ਹੈ, ਠੀਕ ਹੈ, ਜਿਹੜੇ ਵੀ ਮੰਨ ਲਓ ਆਪਾਂ ਜ਼ੂਮ ਕੀਤੀ ਹੋਈ ਹੈ, ਐਪ ਕੀਤੀ ਹੋਈ ਹੈ, ਮਾਈਕਰੋਸਾਫਟ ਆਫਿਸ ਕੀਤਾ ਹੋਇਆ, ਇਹਨੂੰ ਇੰਸਟਾਲ ਰੀਇੰਸਟਾਲ ਕਰ ਸਕਦੇ ਹਾਂ, ਅਨਇੰਸਟਾਲ ਕਰ ਸਕਦੇ ਹਾਂ। ਯੂਜ਼ਰ ਅਕਾਊਂਟ ਦੇ ਵਿੱਚ ਆਪਾਂ ਵੱਖਰੇ ਵੱਖਰੇ ਅਕਾਊਂਟ ਕ੍ਰੀਏਟ ਕਰ ਸਕਦੇ ਹਾਂ, ਗੈਸਟ ਅਕਾਊਂਟ ਕ੍ਰੀਏਟ ਕਰ ਸਕਦੇ ਹਾਂ, ਐਡਮਿਨਿਸਟ੍ਰੇਟਰ ਅਕਾਊਂਟ ਤਾਂ ਆਟੋਮੈਟਿਕਲੀ ਬਣਿਆ ਹੀ ਹੁੰਦਾ, ਠੀਕ ਹੈ ਜੀ। ਅਪੀਅਰੈਂਸ ਐਂਡ ਪਰਸਨਲਾਈਜੇਸ਼ਨ ਦੇ ਵਿੱਚ ਕੀ ਕਰਦੇ ਹਾਂ ਆਪਾਂ, ਵੀ ਆਪਣੀ ਦਿੱਖ ਕਿਵੇਂ ਦਿਖੂਗੀ, ਵਾਲਪੇਪਰ ਕਿਵੇਂ ਦਾ ਲਾਉਣਾ, ਸਕਰੀਨ ਸੇਵਰ ਕਿਵੇਂ ਦਾ ਲਾਉਣਾ, ਕਿੰਨੀ ਰੈਜੋਲੂਸ਼ਨ ਰੱਖਣੀ ਆ ਆਪਣੇ ਮੋਨੀਟਰ ਦੀ, ਤਾਂ ਇਹ ਸਾਰਾ ਕੁਝ। ਤਾਂ ਕਲੋਕ ਲੈਂਗੁਏਜ ਤੇ ਕਲੋਕ ਦੇ ਵਿੱਚ ਤੁਸੀਂ ਕਲੋਕ ਦਾ ਫਾਰਮੈਟ 24 ਆਵਰ ਰੱਖਣਾ ਜਾਂ 12 ਵਾਲਾ ਰੱਖਣਾ, ਕਿਸ ਰੀਜਨ ਚ ਤੁਸੀਂ ਰਹਿੰਦੇ ਆ, ਜਿਵੇਂ ਆਪਣਾ ਇੰਡੀਆ ਦਾ ਰੀਜਨ ਹੈਗਾ ਪਲੱਸ 5.5 ਘੰਟੇ, ਹੈ ਨਾ, ਤੁਹਾਨੂੰ ਪਤਾ ਹੀ ਹੈ GMT ਦੇ ਵਿੱਚ ਗ੍ਰੀਨ ਮੀਨ ਟਾਈਮ ਦੇ ਵਿੱਚ, ਠੀਕ ਹੈ ਜੀ। ਐਵੇਂ ਲੈਂਗੁਏਜ ਕਿਹੜੀ ਹੈ, ਜਿਵੇਂ ਤੁਸੀਂ ਨਵੀਂ ਲੈਂਗੁਏਜ ਐਡ ਕਰਨੀ ਹੈ ਪੰਜਾਬੀ ਟਾਈਪਿੰਗ ਵਾਸਤੇ, ਤਾਂ ਪੰਜਾਬੀ ਕੀਬੋਰਡ ਵੀ ਇਹ ਐਡ ਕਰ ਸਕਦੇ ਹੋ, ਠੀਕ ਹੈ, ਫਾਊਂਟ ਐਡ ਕਰ ਸਕਦੇ ਹੋ। ਈਜ਼ ਆਫ ਅਕਸੈਸ ਹੁੰਦਾ ਵੀ ਜਿਹੜੇ ਬੰਦੇ ਹੁਣ ਹੈਂਡੀਕੈਪਟ ਹੁੰਦੇ ਜਾਂ ਵਿਜ਼ੂਅਲੀ ਜਿਹੜੇ ਕੀ ਹੁੰਦੇ ਆ, ਜਿਨ੍ਹਾਂ ਨੂੰ ਦਿਖਦਾ ਘੱਟ ਹੁੰਦਾ, ਤਾਂ ਉਹ ਸਪੀਚ ਰੈਕੋਗਨਾਈਜੇਸ਼ਨ ਯੂਜ਼ ਕਰਕੇ ਵੀ ਕੰਪਿਊਟਰ ਨੂੰ ਚਲਾ ਸਕਦੇ ਆ, ਠੀਕ ਹੈ ਜੀ, ਜਾਂ ਆਪਣੇ ਵਾਇਸ ਦੇ ਥਰੂ ਵੀ ਕਮਾਂਡ ਦੇ ਸਕਦੇ ਆ ਜੇ ਉਹ ਮਾਊਸ ਨਹੀਂ ਚਲਾ ਸਕਦੇ। ਤਾਂ ਇਹ ਸਾਰਾ ਜਿਹੜਾ ਹੁੰਦਾ ਰਾਜੇ ਤੁਹਾਡਾ ਕੰਟਰੋਲ ਪੈਨਲ ਹੁੰਦਾ, ਤਾਂ ਇਹਦੇ ਬਾਰੇ ਕੁਐਸਚਨ ਪੁੱਛਿਆ ਗਿਆ ਸੀਗਾ, ਇਹਦਾ ਆਪਾਂ ਤੁਹਾਨੂੰ ਐਕਸਪਲੇਨ ਕਰਤਾ। ਅਗਲਾ ਕੁਐਸਚਨ ਆ ਗਿਆ ਜੀ, ਵੈਨ ਯੂ ਕੱਟ ਔਰ ਕਾਪੀ ਇਨਫੋਰਮੇਸ਼ਨ ਇਟ ਗੈਟ ਪਲੇਸਡ ਇਨ ਦਾ, ਇਹ ਮੈਂ ਪਿਛਲੀ ਵਾਰੀ ਵੀ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਕਰਵਾਇਆ, ਜਦੋਂ ਵੀ ਆਪਾਂ ਕੋਈ ਕੱਟ ਕਰਦੇ ਆ, ਕਾਪੀ ਕਰਦੇ ਆ, ਉਹ ਚੀਜ਼ ਕਿੱਥੇ ਜਾ ਕੇ ਸੇਵ ਹੁੰਦੀ ਹੈ। ਪਹਿਲੀ ਗੱਲ ਤਾਂ ਦਿਮਾਗ 'ਚ ਇਹ ਯਾਦ ਰੱਖ ਲਿਓ, ਕੰਪਿਊਟਰ ਦੇ ਵਿੱਚ ਜਦੋਂ ਵੀ ਕੋਈ ਚੀਜ਼ ਆਪਾਂ ਟਾਈਪ ਕਰਦੇ ਹੋ, ਕਿਤੇ ਨਾ ਕਿਤੇ ਜਾ ਕੇ ਮੈਮਰੀ ਲਊਗੀ, ਚਾਹੇ ਉਹ ਰਜਿਸਟਰ ਦੇ ਵਿੱਚ ਜਾ ਕੇ ਲਵੇ, ਚਾਹੇ ਕੈਸ਼ੇ ਮੈਮਰੀ ਲਵੇ, ਚਾਹੇ ਰੈਮ ਦੇ ਵਿੱਚ ਜਾਵੇ ਜਿਹਨੂੰ ਆਪਾਂ ਮੇਨ ਮੈਮਰੀ ਕਹਿੰਦੇ, ਚਾਹੇ ਉਹ ਸੈਕੰਡਰੀ ਮੈਮਰੀ 'ਚ ਜਾਵੇ, ਕਿਤੇ ਨਾ ਕਿਤੇ ਉਹ ਮੈਮਰੀ ਲਊਗੀ ਨਾ। ਜਦੋਂ ਆਪਾਂ ਕੋਈ ਚੀਜ਼ ਕੱਟ ਕਰ ਲੈਂਦੇ ਹਾਂ, ਉੱਥੋਂ ਕੀ ਹੋਗੀ, ਡਿਲੀਟ ਹੋਗੀ, ਪਰ ਕਿਤੇ ਨਾ ਕਿਤੇ ਜਾ ਕੇ ਤਾਂ ਸੇਵ ਹੋਊਗੀ, ਤਾਂ ਹੀ ਤਾਂ ਆਪਾਂ ਪੇਸਟ ਕਰਾਂਗੇ। ਤਾਂ ਇੱਕ ਛੋਟੀ ਜੀ ਟੈਂਪਰੇਰੀ ਮੈਮਰੀ ਹੁੰਦੀ ਆ, ਉਹਨੂੰ ਕਹਿ ਦਿੰਦੇ ਆ ਕਲਿੱਪ ਬੋਰਡ, ਉਹਨੂੰ ਕੀ ਕਹਿ ਦਿੰਦੇ ਆ ਰਾਜੇ, ਕਲਿੱਪ ਬੋਰਡ ਕਹਿ ਦਿੰਦੇ ਆ। ਕਲਿੱਪ ਬੋਰਡ ਦੇ ਵਿੱਚ ਕੀ ਹੁੰਦਾ, ਕਲਿੱਪ ਬੋਰਡ ਦੇ ਵਿੱਚ ਆਪਾਂ ਕੱਟ ਆਪਸ਼ਨ ਹੁੰਦੀ ਹੈ, ਕਲਿੱਪ ਬੋਰਡ ਦੇ ਵਿੱਚ ਕਾਪੀ ਹੁੰਦਾ, ਕਲਿੱਪ ਬੋਰਡ ਦੇ ਵਿੱਚ ਪੇਸਟ ਹੁੰਦਾ, ਕਲਿੱਪ ਬੋਰਡ ਦੇ ਵਿੱਚ ਕੀ ਹੁੰਦਾ, ਫਾਰਮੈਟ ਪ੍ਰਿੰਟਰ ਹੁੰਦਾ। ਮੰਨ ਲਓ ਕੋਈ ਆਪਾਂ ਫਾਰਮੈਟ ਕਾਪੀ ਕਰ ਲਿਆ, ਤਾਂ ਫਾਰਮੈਟ ਨੂੰ ਵੀ ਕੀ ਕਰਨਾ, ਆਪਾਂ ਪੇਸਟ ਕਰਨਾ, ਤਾਂ ਉਹਦੇ ਵਾਸਤੇ ਫਾਰਮੈਟ ਪ੍ਰਿੰਟਰ ਹੁੰਦਾ। ਤਾਂ ਕਹਿਣ ਦਾ ਮਤਲਬ ਕਲਿੱਪ ਬੋਰਡ ਕੀ ਕਰਦਾ, ਇੱਕ ਤਰ੍ਹਾਂ ਦਾ ਟੈਂਪਰੇਰੀ ਮੈਮਰੀ ਦਾ ਕੰਮ ਕਰਦਾ, ਜਿਹਦੇ ਵਿੱਚ ਆਪਾਂ ਕੱਟ ਕਾਪੀ ਪੇਸਟ ਫਾਰਮੈਟ ਪ੍ਰਿੰਟਰ ਵਗੈਰਾ ਕੀ ਕਰਦੇ ਆ, ਸੇਵ ਕਰਦੇ ਆ। ਅੱਛਾ, ਇੱਕ ਪੰਜਾਬ ਪੁਲਿਸ ਦੇ ਵਿੱਚ ਕੁਐਸਚਨ ਪੁੱਛਦੇ ਹੁੰਦੇ ਆ, ਵੈਸੇ ਵੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਇੱਕ ਟਾਈਮ ਤੇ ਮੈਕਸਿਮਮ ਆਪਾਂ ਕਿੰਨੀਆਂ ਚੀਜ਼ਾਂ ਰੱਖ ਸਕਦੇ ਆ ਕਲਿੱਪ ਬੋਰਡ ਦੇ ਵਿੱਚ, ਮਤਲਬ ਚਾਹੇ ਆਪਾਂ ਉਹ ਕੱਟ ਕੀਤੀਆਂ, ਚਾਹੇ ਉਹ ਕਾਪੀ ਕੀਤੀਆਂ, ਤਾਂ ਇੱਕ ਟਾਈਮ ਤੇ ਆਪਾਂ 24 ਆਈਟਮਾਂ ਰੱਖ ਸਕਦੇ ਆ ਰਾਜੇ, ਜਿਹੜੀਆਂ ਆਪਾਂ ਇਕੱਠੀਆਂ ਪੇਸਟ ਵੀ ਕਰ ਸਕਦੇ ਆ, ਠੀਕ ਹੈ ਜੀ। ਆ ਦੇਖੋ
ਤੁਸੀਂ ਧਿਆਨ ਨਾਲ ਡਾਇਗ੍ਰਾਮ ਨੂੰ ਦੇਖੋਗੇ ਤਾਂ ਆਹ ਕਲਿੱਪਬੋਰਡ ਹੁੰਦਾ ਹੈ। ਤੁਸੀਂ ਇੱਥੇ ਕਲਿੱਕ ਕਰੋਗੇ, ਜਿੰਨੀਆਂ ਵੀ ਚੀਜ਼ਾਂ ਤੁਸੀਂ ਕਾਪੀ ਕੀਤੀਆਂ ਹੋਣਗੀਆਂ ਜਾਂ ਕੱਟ ਕੀਤੀਆਂ ਹੋਣਗੀਆਂ ਉਹਦੀ ਲਿਸਟ ਇੱਥੇ ਸ਼ੋ ਹੋ ਜਾਊਗੀ। ਤਾਂ ਇਹ ਮੈਕਸਿਮਮ 24 ਆਈਟਮਾਂ ਕੀ ਕਰਦਾ ਰਾਜੇ, ਇਹ ਕੰਟੇਨ ਕਰਕੇ ਰੱਖਦਾ ਹੈ। ਮੰਨ ਲਓ ਜੇ ਤੁਸੀਂ 25ਵੀਂ ਆਈਟਮ ਯਾਨੀ ਕਿ 25ਵੀਂ ਚੀਜ਼ ਤੁਸੀਂ ਕਾਪੀ ਕਰ ਲਈ ਜਾਂ ਕੱਟ ਕਰ ਲਈ ਤਾਂ ਇਹ ਕੀ ਕਰੂਗਾ, ਪਹਿਲੀ ਆਈਟਮ ਨੂੰ ਕੀ ਕਰ ਦੂਗਾ, ਡਿਲੀਟ ਕਰ ਦੂਗਾ, ਕਿਉਂਕਿ ਟੋਟਲ ਕਿੰਨੀ ਕਪੈਸਿਟੀ ਹੈ 24 ਹੈ। ਜਦੋਂ 24 ਤੇ 25ਵੀਂ ਤੇ ਪਹੁੰਚੋਗੇ ਤਾਂ 25ਵੀਂ ਤਾਂ ਇਹ ਨਹੀਂ ਕਰੂਗਾ, ਤਾਂ ਕੀ ਕਰੂਗਾ, ਪਹਿਲੀ ਨੂੰ ਡਿਲੀਟ ਕਰਕੇ ਉੱਥੇ ਕੀ ਕਰ ਦੂਗਾ, 25ਵੀਂ ਨੰਬਰ ਵਾਲੀ ਮਤਲਬ ਸਟੋਰ ਕਰ ਲਊਗਾ। ਯਾਨੀ ਕਿ ਮੈਕਸਿਮਮ ਇਹ ਕਿੰਨੀਆਂ ਆਈਟਮਾਂ ਸਟੋਰ ਕਰ ਸਕਦਾ, ਤਾਂ ਮੈਕਸਿਮਮ ਇਹ 24 ਆਈਟਮਾਂ ਸਟੋਰ ਕਰ ਸਕਦਾ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਵੱਲ ਵੱਧਦੇ ਆ। ਇਹ ਪੰਜਾਬ ਪੁਲਿਸ ਪੁੱਛਦੇ ਹੁੰਦੇ ਆ ਟੇਡੇ ਮੇਡੇ ਕੁਐਸਚਨ। ਚਲੋ ਨੈਕਸਟ ਕੁਐਸਚਨ ਵੱਲ ਚੱਲਦੇ ਆ ਜੀ। ਕਹਿੰਦਾ ਵਿਚ ਕੀ ਆਫ ਦਾ ਕੀਬੋਰਡ ਇਜ਼ ਯੂਜ਼ ਟੂ ਚੇਂਜ ਦਾ ਕੇਸ ਆਫ ਦਾ ਕਰੈਕਟਰਸ ਫਰੋਮ ਲੋਅਰ ਟੂ ਅਪਰ। ਬਹੁਤ ਸੌਖਾ ਕੁਐਸਚਨ ਹੈ। ਕਹਿੰਦਾ ਕਿਹੜੀ ਕੁੰਜੀ ਹੈ ਜਿਹੜੀ ਕੀਬੋਰਡ ਦੇ ਉੱਪਰ ਵਰਤੀ ਜਾਂਦੀ ਹੈ ਕਰੈਕਟਰ ਨੂੰ ਲੋਅਰ ਟੂ ਅਪਰ ਕਰਨ ਵਾਸਤੇ। ਲੋਅਰ ਕੇਸ ਪਤਾ ਹੀ ਹੈ ਆਪਾਂ ਨੂੰ ਸਾਰਿਆਂ ਨੂੰ, ਇਹ ਸਭ ਤੋਂ ਥੱਲੇ ਵਾਲਾ ਹੁੰਦਾ ਹੈ। ਇਹਨੂੰ ਅਪਰ ਕਰਨ ਵਾਸਤੇ ਆਪਾਂ ਪਹਿਲਾ ਅੱਖਰ ਵੀ ਵੱਡਾ ਕਰ ਸਕਦੇ ਹਾਂ, ਸਾਰੇ ਅੱਖਰ ਵੀ ਵੱਡੇ ਕਰ ਸਕਦੇ ਹਾਂ, ਹਨਾ। ਤਾਂ ਇਹ ਹੁਣ ਕਿਹੜੀ ਕੁੰਜੀ ਹੁੰਦੀ ਹੈ? ਇੱਕ ਤਾਂ ਆਪਾਂ ਕੈਪਸ ਲੌਕ ਯੂਜ਼ ਕਰਦੇ ਹਾਂ, ਕੈਪਸ ਲੌਕ ਤਾਂ ਸਾਰਿਆਂ ਨੂੰ ਵੱਡਾ ਕਰਦਾ, ਪਰ ਜੇ ਆਪਾਂ ਪਹਿਲੀ ਚੀਜ਼ ਵੱਡੀ ਕਰਨੀ ਹੋਵੇ ਆਪਾਂ ਕਿਹੜੀ ਕੁੰਜੀ ਵਰਤਦੇ ਹਾਂ? ਆਪਾਂ ਸ਼ਿਫਟ ਕੁੰਜੀ ਵਰਤਦੇ ਹਾਂ। ਤੁਸੀਂ ਅਗਰ ਸ਼ਿਫਟ ਕੁੰਜੀ ਨੂੰ ਧਿਆਨ ਨਾਲ ਦੇਖੋਗੇ ਨਾ, ਉਹਦੇ ਉੱਪਰ ਸਿੰਬਲ ਵੀ ਬਣਿਆ ਹੁੰਦਾ। ਆਹ ਦੇਖੋ ਉਹਦੇ ਉੱਪਰ ਆ ਸਿੰਬਲ ਵੀ ਬਣਿਆ ਹੁੰਦਾ। ਕਾਹਦਾ ਸਿੰਬਲ ਬਣਿਆ ਹੁੰਦਾ? ਕੈਪੀਟਲ ਕਰਨ ਦਾ ਸਿੰਬਲ ਬਣਿਆ ਹੁੰਦਾ, ਮਤਲਬ ਕਿਸੇ ਚੀਜ਼ ਨੂੰ ਵੱਡੀ ਕਰਨ ਦਾ ਸਿੰਬਲ ਬਣਿਆ ਹੁੰਦਾ। ਹੁਣ ਪੇਪਰ 'ਚ ਕੁਐਸਚਨ ਆਏ ਵੀ ਆ ਜਾਂਦਾ ਹੁੰਦਾ ਵਿੱਚ ਸ਼ਾਰਟਕਟ ਕੀ। ਹੁਣ ਸ਼ਾਰਟਕਟ ਕੀ, ਇਹ ਸਿਰਫ ਇਹਨਾਂ ਨੇ ਕੁੰਜੀ ਪੁੱਛੀ ਹੈ, ਤਾਂ ਕੁੰਜੀ ਆਪਾਂ ਸ਼ਿਫਟ ਯੂਜ਼ ਕਰਦੇ ਹਾਂ, ਸ਼ਿਫਟ ਨੱਪ ਕੇ ਆਪਾਂ ਕੋਈ ਅੱਖਰ ਪਾਵਾਂਗੇ ਤਾਂ ਉਹ ਕੈਪੀਟਲ ਪਊਗਾ, ਲੋਅਰ ਟੂ ਅਪਰ। ਕਈ ਵਾਰ ਪੁੱਛ ਲੈਂਦੇ ਹੁੰਦੇ ਆ ਵਿੱਚ ਸ਼ਾਰਟਕਟ ਕੀ, ਠੀਕ ਹੈ, ਤਾਂ ਚੇਂਜ ਕੇਸ ਵਾਸਤੇ ਸ਼ਾਰਟਕਟ ਕੀ ਕਿਹੜੀ ਯੂਜ਼ ਹੁੰਦੀ ਹੈ? ਸ਼ਿਫਟ ਪਲੱਸ F3, ਠੀਕ ਹੈ, ਵਰਡ ਦੇ ਵਿੱਚ ਕਿਹੜੀ ਯੂਜ਼ ਹੁੰਦੀ ਹੈ? ਸ਼ਿਫਟ ਪਲੱਸ F3 ਯੂਜ਼ ਹੁੰਦੀ ਹੈ, ਯਾਦ ਰੱਖ ਲਿਓ। ਚਲੀਏ ਜੀ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਆ। ਅਗਲਾ ਕੁਐਸਚਨ ਆ ਗਿਆ ਜੀ, ਵਿਚ ਆਫ ਦਾ ਫੋਲੋਇੰਗ ਮਾਈਕਰੋਸਾਫਟ ਵਰਡ ਫੀਚਰਸ ਕਰੈਕਟ ਮੋਸਟ ਆਫ ਦਾ ਕਾਮਨ ਟਾਈਪੋਗ੍ਰਾਫੀਕਲ ਐਰਰ। ਟਾਈਪੋਗ੍ਰਾਫੀਕਲ ਐਰਰਸ ਕਿਹੜੀਆਂ ਹੁੰਦੀਆਂ? ਜਿਹੜੀਆਂ ਗ੍ਰਾਮੈਟੀਕਲ ਐਰਰ ਵੀ ਹੋ ਸਕਦੀਆਂ ਤੇ ਟਾਈਪਿੰਗ ਮਿਸਟੇਕ ਵੀ ਹੋ ਸਕਦੀਆਂ। ਮੰਨ ਲਓ ਟਾਈਪਿੰਗ ਕਰਦੇ ਸਮੇਂ ਆਪਾਂ ਕੋਈ ਸਪੈਲਿੰਗ ਦੇ ਵਿੱਚ ਐਸ ਛੱਡਤਾ, ਕੋਈ ਅੱਖਰ ਛੋਟਾ ਪਾਤਾ, ਪਹਿਲਾ ਅੱਖਰ ਆਪਾਂ ਕੈਪੀਟਲ ਨਹੀਂ ਪਾਇਆ, ਉਹਨੂੰ ਵੀ ਟਾਈਪਿੰਗ ਮਿਸਟੇਕ ਮੰਨਦਾ ਵਰਡ, ਜਾਂ ਫਿਰ ਕੋਈ ਗ੍ਰਾਮੈਟੀਕਲ ਐਰਰ ਆਪਾਂ ਪਾਤੀ, ਉਹਨੂੰ ਕਹਿ ਦਿੰਦੇ ਟਾਈਪੋਗ੍ਰਾਫੀਕਲ ਐਰਰਸ। ਤਾਂ ਮਾਈਕਰੋਸਾਫਟ ਵਰਡ ਦੇ ਵਿੱਚ ਕਿਹੜੀ ਆਪਸ਼ਨ ਹੁੰਦੀ ਹੈ? ਹੁਣ ਬੱਚਿਆਂ ਨੂੰ ਇੱਥੇ ਭੁਲੇਖਾ ਪਤਾ ਕੀ ਪਊਗਾ, ਮੋਸਟਲੀ ਸੱਚ ਜਾਣਿਓ, ਮੋਸਟਲੀ ਦੱਸਿਓ ਮੈਨੂੰ ਸੱਚ ਜਾਣ ਕੇ। ਇਹਨਾਂ ਨੇ ਸਾਰਿਆਂ ਨੇ ਆਨਸਰ ਆ ਸੋਚਿਆ ਹੋਊਗਾ, ਸਪੈਲ ਚੈੱਕਰ ਕੀ, ਜਿਹਨੂੰ ਆਪਾਂ F7 ਕੀ ਕਹਿੰਦੇ ਆ, ਪਰ ਇਹ ਗਲਤ ਹੈ। ਇਹਦੇ ਵਾਸਤੇ ਜਿਹੜੀ ਕਰੈਕਟ ਆਪਸ਼ਨ ਹੈਗੀ ਆ ਉਹ ਹੈਗਾ ਜੀ ਆਟੋ ਕਰੈਕਟ, ਠੀਕ ਹੈ ਜੀ। F7 ਤਾਂ ਠੀਕ ਹੈ ਜੀ ਕੋਈ ਸਪੈਲਿੰਗ ਚੈੱਕ ਕਰਨ ਵਾਸਤੇ ਵਰਤਿਆ ਜਾਂਦਾ, ਤੇ ਆਪਾਂ ਉਸ ਤੋਂ ਬਾਅਦ ਸ਼ਿਫਟ ਪਲੱਸ F7 ਯੂਜ ਕਰਦੇ ਆ ਕਾਹਦੇ ਵਾਸਤੇ, ਸਿਨੋਨੀਅਮ ਟੋਨੀਅਮ ਵਾਸਤੇ, ਥ੍ਰੀਜ਼ਰ ਟੂਲ। ਪਰ ਇੱਥੇ ਗੱਲ ਕੀ ਹੋ ਰਹੀ ਹੈ, ਟਾਈਪੋਗ੍ਰਾਫੀਕਲ ਐਰਰ ਦੀ ਗੱਲ ਹੋ ਰਹੀ ਹੈ, ਤਾਂ ਆਪਾਂ ਆਟੋ ਕਰੈਕਟ ਆਪਸ਼ਨ ਯੂਜ ਕਰਦੇ ਆ, ਠੀਕ ਹੈ ਜੀ। ਆਹ ਆਪਸ਼ਨ ਮੈਂ ਜਾਣ ਕੇ ਪਾਈ ਸੀਗੀ, ਜੇ ਲਾਈਵ ਕਲਾਸ ਚੱਲਦੀ ਮੋਸਟਲੀ ਬੱਚਿਆਂ ਨੇ ਜਾਂ ਤਾਂ ਫਿਰ ਕੀ ਹੈ ਜੀ ਸਪੈਲ ਚੈੱਕਰ ਕੀ, ਜਾਂ ਫਿਰ ਬੋਥ B&C, ਇਹ ਆਪਸ਼ਨ ਲਾਉਣੀ ਸੀਗੀ। ਇੱਕ ਮਿੰਟ ਯਾਰ, ਠੀਕ ਹੈ ਜੀ, ਜਾਂ ਤਾਂ ਫਿਰ ਇਹਨਾਂ ਨੇ ਆਹ ਆਪਸ਼ਨ ਲਾਉਣੀ ਸੀਗੀ ਜਾਂ ਫਿਰ ਆਹ ਲਾਉਣੀ ਸੀਗੀ। ਤੇ ਜਿਨ੍ਹਾਂ ਨੇ ਸਹੀ ਆਪਸ਼ਨ ਲਾਈ ਹੈ ਉਹ ਇਮਾਨਦਾਰੀ ਨਾਲ ਕਮੈਂਟ ਕਰਿਓ ਵੀ ਤੁਸੀਂ ਆਨਸਰ ਸੀ ਹੀ ਲਾਇਆ ਸੀਗਾ, ਯਾਨੀ ਕਿ ਆਟੋ ਕਰੈਕਟ, ਠੀਕ ਹੈ। ਹੁਣ ਆਟੋ ਕਰੈਕਟ ਪੁਰਾਣੇ ਵਰਡ ਦੀ ਗੱਲ ਕਰੀਏ ਤਾਂ ਆਟੋ ਕਰੈਕਟ ਰਿਵਿਊ ਟੈਬ 'ਚ ਮਿਲਦਾ ਸੀ, ਪਰ ਜਿਹੜਾ ਨਵਾਂ ਹੈਗਾ 2019 ਵਾਲਾ, ਇਹ ਕਿੱਥੇ ਮਿਲਦਾ, ਫਾਈਲ ਦੇ ਵਿੱਚ ਜਾ ਕੇ, ਆਪਸ਼ਨ ਵਿੱਚ ਜਾ ਕੇ, ਠੀਕ ਹੈ ਜੀ, ਆਪਾਂ ਨੂੰ ਮਿਲਦਾ। ਉੱਥੇ ਇੱਕ ਆਪਸ਼ਨ ਹੁੰਦੀ ਹੈ ਪ੍ਰੂਫਿੰਗ, ਪ੍ਰੂਫਿੰਗ ਦੇ ਵਿੱਚ ਮਿਲਦਾ ਰਾਜੇ ਆਟੋ ਕਰੈਕਟ ਆਪਸ਼ਨ। ਤੇ ਆਟੋ ਫਾਰਮੈਟ ਕੀ ਹੁੰਦਾ, ਆਹ ਇੱਕ ਆਪਸ਼ਨ ਆਪਾਂ ਹੁਣ ਚੈੱਕ ਕੀਤੀ ਹੈ ਨਾ, ਆਟੋ ਫਾਰਮੈਟ। ਆਟੋ ਫਾਰਮੈਟ ਹੁੰਦਾ ਰਾਜੇ, ਜਿਵੇਂ ਹੁਣ ਆਪਾਂ ਆਟੋ ਕਰੈਕਟ ਲਾ ਸਕਦੇ ਉਵੇਂ ਆਟੋ ਫਾਰਮੈਟ, ਆਪਾਂ ਪ੍ਰੀ ਡਿਫਾਈਨਡ ਮਤਲਬ ਫਾਰਮੈਟ ਜੋ ਵੀ ਸਿਲੈਕਟ ਕਰਾਂਗੇ ਉਹ ਸਾਰੀ ਹੀ ਵਰਡ ਦੇ ਵਿੱਚ ਕੀ ਹੋ ਜਾਊਗਾ, ਅਪਲਾਈ ਹੋ ਜਾਊਗਾ, ਉਹਨੂੰ ਕਹਿ ਦਿੰਦੇ ਆ ਆਟੋ ਫਾਰਮੈਟ, ਠੀਕ ਹੈ ਜੀ। ਤਾਂ ਇਹਦਾ ਆਨਸਰ ਕੀ ਆਉਣਾ ਸੀਗਾ ਆਪਣਾ, ਆਟੋ ਕਰੈਕਟ ਆਉਣਾ ਸੀਗਾ। ਆਟੋ ਕਰੈਕਟ ਦੇ ਵਿੱਚ ਹੀ, ਆਟੋ ਫਾਰਮੈਟ ਦੇ ਵਿੱਚ ਹੀ ਆਪਾਂ ਨੂੰ ਆਪਸ਼ਨ ਮਿਲਦੀ ਹੈ ਕਿਹੜੀ, ਆਟੋ ਕਰੈਕਟ ਦੀ, ਠੀਕ ਹੈ ਜੀ। ਚਲੀਏ ਅੱਗੇ ਆਪਾਂ, ਚਲੋ ਜੀ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਆ। ਅੱਗੇ ਆ ਗਿਆ ਜੀ, ਕਹਿੰਦਾ ਵਿਚ ਫੰਕਸ਼ਨ ਇਨ ਦਾ ਐਕਸਲ ਇਜ ਯੂਜ਼ ਟੂ ਫਾਈਂਡ ਦਾ ਬਿਗੈਸਟ ਵੈਲਿਊ ਇਨ ਏ ਰੇਂਜ। ਕੋਈ ਰੇਂਜ ਦਿੱਤੀ ਹੋਈ ਹੈ, ਮੰਨ ਲਓ ਮੇਰੇ ਕੋਲ ਇੱਕ ਕਾਲਮ ਹੈ A, ਮੈਂ ਬਸ ਇੱਕ ਕਾਲਮ ਹੀ ਬਣਾਉਣਾ। ਮੰਨ ਲਓ ਆ ਕਾਲਮ ਸੀਗਾ ਮੇਰੇ ਕੋਲ A, ਠੀਕ ਹੈ ਜੀ। ਇਧਰ ਮੰਨ ਲਓ ਕਾਲਮ B ਹੈ, ਤਾਂ ਇਧਰ ਮੰਨ ਲਓ ਰੋ 1 ਹੈ, 2 ਹੈ, 3 ਹੈ, ਜਿੰਨੀਆਂ ਮਰਜ਼ੀ।
मान लो मेरे को एक वैल्यू सी 50, ठीक है जी, एक वैल्यू सी मेरे को 60, एक वैल्यू हैगी मेरे को 20, तो इन्ना ए मान लो मेरे को रेंज की है, मेरे को रेंज हैगी है A1 तो लैके ठीक है जी A3 तक मैं सब तो बिगेस्ट वैल्यू लभनी है, तो बिगेस्ट वैल्यू की है मेरे को 60 है, ठीक है जी। तो ए वैल्यू लभण वास्ते आपा की करना राजे, ए वैल्यू लभण वास्ते आपा केड़ा फार्मूला यूज कर सकते हैं, तो एदे वास्ते फार्मूला की होगा, नाम तो क्लियर हो गया होगा थोनू, मैक्सिमम फार्मूला यूज हुंदा है, मैक्स फार्मूला। ते जे सब तो मैं स्मॉलेस्ट लभनी होवे ओदे वास्ते केड़ा फार्मूला यूज होगा, ओदे वास्ते राजे फार्मूला यूज होगा मिनिमम, ठीक है जी। ये तो बहुत सौखा सीगा, वड्डा मुल लभण वास्ते तो मैक्स फार्मूला, छोटा मुल लभण वास्ते मिनिमम फार्मूला। अच्छा सीलिंग वाला भी मैं बहुत बारी करवाया हुआ, सीलिंग की करता है किसी नंबर नु राउंड कर देता है, ठीक है जी, जां इंटीजर दे इंटीजर बना देता है, कादे वास्ते डिवाइड करने वास्ते, जेड़ा आपां सिग्निफिकेंट देवांगे जां सिग्निफिकेंस देवांगे। मैं थोनू एक फार्मूला थोनू लिख के दिखाउणा सीलिंग वास्ते, मान लो एक फार्मूला सीगा अपना सीलिंग दा, ठीक है जी। मैं सीलिंग दे विच की करना, पहला तो नंबर देना, मान लो मैं नंबर देता 5, पिछे अपना सिग्निफिकेंस देना जिहदे नाल उहने की करना है, इहनू डिवाइड करना है। हुण सीलिंग दा मतलब की हुंदा है, छत। सीलिंग की हुंदी है छत, दो फार्मूले हुंदे आ, एक सीलिंग एक फ्लोर। सीलिंग हुंदी है छत, फ्लोर की हुंदा राजे अपना फर्श नूं कह दिंदे आपां। जदों सीलिंग दी गल करांगे तां आपां इस नंबर नूं की करना, हमेशा छत उपर नूं हुंदी है, तां आपां हमेशा की करांगे राजे इनक्रीज करांगे। हुण आपां 5 नूं किन्ना इनक्रीज करिए कि 2 नाल डिवाइड हो जाए, तां 5 नूं आपां की करांगे 1 वधा दांगे, तां इस फार्मूले दा आंसर की आ जाऊगा मेरे कोले 6 आ जाऊगा। क्लियर हो गया 6 किवें आया, 5 नूं किन्ना बनावांगे कि 2 नाल डिवाइड होवे, तां 5 नूं आपां 6 बनावांगे। जां मान लो मैं इत्थे 7 कर देवां, ठीक है जी, जे मान लो मैं इत्थे 7 कर देवां, हुण मैं इत्थे सीलिंग फार्मूले विच कर देवां 7 ते 3 कर देवां, तां इहदा आंसर की आऊगा राजे, 7 ते 3 कर लूंगा तां की आंसर आऊगा, तां इत्थे आंसर आ जाऊगा जी 9, क्योंकि 7 नूं 9 बनाउणा पऊगा जे 3 नाल डिवाइड करना। क्लियर हो गया। हुण इसे नूं मैं फ्लोर कर दिंदा, तां फ्लोर की हुंदा राजे, फ्लोर डाउन करन वास्ते, मान लो मैं इत्थे लिख दिंदा 5 ते 2 फ्लोर। हुण तुसीं मैनूं दस्सो की आंसर आऊगा, 5 ਨੂੰ ਆਪਾਂ ਕਿੰਨਾ ਘਟਾਈਏ, ਕਿਉਂਕਿ ਫਲੋਰ ਕੀ ਹੁੰਦਾ ਥੱਲੇ ਜਾਣ ਵਾਸਤੇ, 5 ਨੂੰ ਆਪਾਂ ਕਿੰਨਾ ਘਟਾਈਏ ਕਿ ਉਹ 2 ਤੇ ਡਿਵਾਈਡ ਹੋ ਜੇ, ਤਾਂ ਇਹਦਾ ਆਂਸਰ ਕੀ ਆ ਜਾਊਗਾ ਰਾਜੇ, 4 ਆ ਜਾਊਗਾ, ਠੀਕ ਹੈ ਜੀ। ਕਲੀਅਰ ਹੋ ਗਿਆ ਫਲੋਰ ਤੇ ਸੀਲਿੰਗ ਕੀ ਹੁੰਦਾ ਹੈ, ਠੀਕ ਹੈ। ਲੈਂਥ ਫਾਰਮੂਲਾ, ਲੈਂਥ ਫਾਰਮੂਲਾ ਕਿਸੇ ਪਾਰਟਿਕੂਲਰ ਟੈਕਸਟ ਦੀ ਲੈਂਥ ਦੱਸਣ ਵਾਸਤੇ ਯੂਜ਼ ਕੀਤਾ ਜਾਂਦਾ ਹੈ, ਇਹ ਓਨਲੀ ਕੈਰੈਕਟਰ ਦੀ ਲੈਂਥ ਦੱਸਦਾ ਹੈ ਪਰ ਇਹ ਸਪੇਸ ਨੂੰ ਵੀ ਕਾਊਂਟ ਕਰਦਾ ਹੈ। ਸਪੋਜ਼ ਮੈਂ ਇੱਕ ਲੈਂਥ ਫਾਰਮੂਲਾ ਲਾਇਆ, ਮੈਂ ਲੈਂਥ ਫਾਰਮੂਲੇ ਦੇ ਵਿੱਚ ਕੀ ਲਿਖਿਆ ਰਾਜੇ, ਆਹ ਲਿਖਿਆ ਰਾਜ, ਠੀਕ ਹੈ ਜੀ। ਤਾਂ ਇਹਦਾ ਆਂਸਰ ਕੀ ਆਊਗਾ ਮੇਰੇ ਕੋਲੇ, ਇਹਦਾ ਆਂਸਰ ਆ ਜਾਊਗਾ ਜੀ 3, ਕਿਉਂਕਿ ਮੇਰੇ ਕੋਲ ਕਿੰਨੇ ਕੈਰੈਕਟਰ ਨੇ, ਆਰ ਏ ਜੇ, ਠੀਕ ਹੈ ਜੀ। ਹੁਣ ਜੇ ਮੈਂ ਇੱਥੇ ਇੱਕ ਕੈਰੈਕਟਰ ਦੇ ਦਵਾਂ, ਇਸ ਤਰ੍ਹਾਂ ਦੇ ਦਵਾਂ, ਰਾਜ ਪਾ ਕੇ ਪਿੱਛੇ ਕੀ ਪਾ ਦਵਾਂ, ਸਿੰਘ ਪਾ ਦਵਾਂ, ਠੀਕ ਹੈ ਜੀ। ਤਾਂ ਹੁਣ ਕਿੰਨਾ ਆਂਸਰ ਆਊਗਾ ਮੇਰਾ, ਤਾਂ ਕਾਊਂਟ ਕਰੋ 1 2 3, ਸਪੇਸ ਨੂੰ ਵੀ ਕਾਊਂਟ ਕਰੂਗਾ, 4 5 6 7 8 9, ਇੱਥੇ ਕੀ ਆਂਸਰ ਕਰ ਦੂਗਾ ਰਾਜੇ, 9 ਕਰ ਦੂਗਾ ਆਂਸਰ, ਠੀਕ ਹੈ ਜੀ। ਹੁਣ ਲਾਸਟ ਫਾਰਮੂਲਾ ਰਾਜੇ ਡੀ ਮੈਕਸ, ਇਹ ਵੀ ਮੈਕਸਿਮਮ ਵੈਲਿਊ ਫਾਈਂਡ ਕਰਦਾ, ਪਰ ਕਿੱਥੇ ਕਰਦਾ ਹੈ, ਡਾਟਾਬੇਸ ਦੇ ਵਿੱਚ ਕਰਦਾ ਹੈ। ਡਾਟਾਬੇਸ ਦੇ ਵਿੱਚ ਕਿਤੇ ਕਿਸੇ ਸਿੰਗਲ ਕਾਲਮ 'ਚ ਵੀ ਕਰ ਸਕਦਾ ਹੈ, ਕਿਸੇ ਸਿੰਗਲ ਐਟਰੀਬਿਊਟ ਦਾ ਵੀ ਕਰ ਸਕਦਾ ਹੈ, ਪਰ ਕਿਸੇ ਕੰਡੀਸ਼ਨ ਦੇ ਉੱਪਰ ਕਰੂਗਾ। ਜਦ ਤੱਕ ਕੋਈ ਕੰਡੀਸ਼ਨ ਜਾਂ ਕੋਈ ਕ੍ਰਾਈਟੇਰੀਆ ਆਪਾਂ ਦਵਾਂਗੇ, ਉਸ ਬੇਸ ਤੇ ਹੀ ਇਹ ਮੈਕਸਿਮਮ ਵੈਲਿਊ ਲੱਭੂਗਾ। ਜਿਵੇਂ ਇਹ ਤਾਂ ਡਾਇਰੈਕਟਲੀ ਲੱਭਦੀ ਹੈ 60, ਪਰ ਇਹਦੇ ਨਾਲ ਆਪਾਂ ਨੂੰ ਕੀ ਦੇਣੀ ਪਊਗੀ, ਕੰਡੀਸ਼ਨ ਦੇਣੀ ਪਊਗੀ, ਤੇ ਇਹ ਡਾਟਾਬੇਸ ਦੇ ਵਿੱਚ ਲੱਭਦਾ ਹੈ। ਇਹਨੂੰ ਕਹਿ ਦਿੰਦੇ ਆ ਡੀ ਮੈਕਸ। ਇੱਥੇ ਜਿਹੜਾ ਡੀ ਦਾ ਮਤਲਬ ਕੀ ਹੈ ਕਿ ਡਾਟਾਬੇਸ, ਡਾਟਾਬੇਸ ਦੇ ਵਿੱਚ ਮੈਕਸਿਮਮ ਵੈਲਿਊ ਕੱਢਣ ਵਾਸਤੇ ਆਪਾਂ ਡੀ ਮੈਕਸ ਯੂਜ਼ ਕਰਦੇ ਹਾਂ। ਚਲਿਏ ਜੀ ਆਪਾਂ ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਐਕਸਲ ਫਾਰਮੂਲੇ ਤੇ ਆਪਾਂ ਕੋਈ ਗੱਲ ਨਹੀਂ, ਅਲੱਗ ਤੋਂ ਇੱਕ ਮੈਰਥਨ ਲਾਵਾਂਗੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੋਇਆ ਹੈ। ਅੱਗੇ ਆ ਗਿਆ ਜੀ ਕੁਐਸਚਨ, ਇਨ ਦਾ ਸਟਾਰ ਟੋਪੋਲੋਜੀ ਦੈਟ ਐਂਡ ਬੀ ਦਾ ਸੈਂਟਰਲ ਡਿਵਾਈਸ, ਠੀਕ ਹੈ। ਟੋਪੋਲੋਜੀ ਕੀ ਹੁੰਦੀ ਹੈ, ਫਿਜ਼ੀਕਲ ਪਲੱਸ ਲੌਜੀਕਲ ਅਰੇਂਜਮੈਂਟ ਆਫ ਨੈਟਵਰਕ, ਵੀ ਨੈਟਵਰਕ ਦੇ ਵਿੱਚ ਕੰਪਿਊਟਰ ਆਪਾਂ ਕਿਵੇਂ ਜੋੜੇ ਹੋਏ ਆ, ਉਹਨੂੰ ਕਹਿ ਦਿੰਦੇ ਆ ਟੋਪੋਲੋਜੀ, ਠੀਕ ਹੈ। ਸਟਾਰ ਟੋਪੋਲੋਜੀ ਕੀ ਹੁੰਦੀ ਹੈ, ਸਟਾਰ ਟੋਪੋਲੋਜੀ ਦੇ ਵਿੱਚ ਸੈਂਟਰ ਦੇ ਵਿੱਚ ਕੀ ਹੁੰਦੀ ਹੈ, ਇੱਕ ਡਿਵਾਈਸ ਹੁੰਦੀ ਹੈ ਜਿਹੜੀ ਕੀ ਕਰਦੀ ਹੈ, ਸਾਰੇ ਕੰਪਿਊਟਰ ਨੂੰ ਆਪਸ ਵਿੱਚ ਕਨੈਕਟ ਕਰਦੀ ਹੈ। ਤਾਂ ਉਹ ਮੈਕਸਿਮਮ ਟਾਈਮ ਆਪਾਂ ਕੀ ਯੂਜ਼ ਕਰਦੇ ਹਾਂ, ਹੱਬ ਯੂਜ਼ ਕਰਦੇ ਹਾਂ, ਪਰ ਆਪਾਂ ਸਵਿੱਚ ਵੀ ਯੂਜ਼ ਕਰ ਸਕਦੇ ਹਾਂ, ਤਾਂ ਆਈਦਰ ਹੱਬ ਔਰ ਸਵਿੱਚ, ਠੀਕ ਹੈ ਜੀ। ਜਾਂ ਆਪਾਂ ਹੱਬ ਯੂਜ਼ ਕਰ ਸਕਦੇ ਹਾਂ ਜਾਂ ਆਪਾਂ ਸਵਿੱਚ ਯੂਜ਼ ਕਰ ਸਕਦੇ ਹਾਂ। ਇਹ ਨੈਟਵਰਕ ਡਿਵਾਈਸ ਵਾਲੀ ਵੀਡੀਓ ਦੇਖ ਲਿਓ, ਉੱਥੇ ਮੈਂ ਹੱਬ ਵੀ ਕਰਵਾਇਆ ਹੈ, ਮੋਡਮ ਵੀ ਕਰਵਾਇਆ ਹੈ। ਹੱਬ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਐਕਟਿਵ ਤੇ ਪੈਸਿਵ, ਠੀਕ ਹੈ ਜੀ। ਰਿਪੀਟਰ ਕੀ ਹੁੰਦਾ ਹੈ, ਰਿਪੀਟਰ ਜਿਵੇਂ ਮੰਨ ਲਓ ਲੌਂਗ ਡਿਸਟੈਂਸ ਤੋਂ ਸਿਗਨਲ ਆ ਰਿਹਾ ਹੈ, ਉਹ ਸਿਗਨਲ ਵੀਕ ਹੋ ਗਿਆ, ਉਸ ਸਿਗਨਲ ਨੂੰ ਸਟਰੋਂਗ ਕਰਨ ਵਾਸਤੇ ਰਿਪੀਟਰ ਯੂਜ਼ ਹੁੰਦੇ ਆ, ਜਿਹੜਾ ਸਿਗਨਲ ਨੂੰ ਕੀ ਕਰਦਾ, ਰਿਪੀਟ ਕਰਦਾ। ਤਾਂ ਇੱਥੇ ਆਨਸਰ ਆਪਣਾ ਡੀ ਆਉਣਾ ਸੀਗਾ ਰਾਜੇ। ਸਟਾਰ ਟੋਪੋਲੋਜੀ ਤੁਹਾਨੂੰ ਮੈਂ ਦਿਖਾ ਵੀ ਦਿੰਦਾ,
ਆ ਦੇਖੋ ਆ ਹੱਬ ਵਾਲੀ ਸਟਾਰਟ ਟੋਪੋਲੋਜੀ ਹੈ, ਠੀਕ ਹੈ। ਇਹਦਾ ਕੰਮ ਕੀ ਹੈ? ਡਿਵਾਈਸ ਨੂੰ ਜੋੜਨਾ। ਤੇ ਇੱਥੇ ਆਪਾਂ ਕੀ ਯੂਜ਼ ਕਰ ਰਹੇ ਹਾਂ? ਸਵਿਚ ਯੂਜ਼ ਕਰ ਰਹੇ ਹਾਂ। ਚਾਹੇ ਆ ਤੁਸੀਂ ਹੱਬ ਯੂਜ਼ ਕਰ ਲਓ ਚਾਹੇ ਸਵਿਚ ਯੂਜ਼ ਕਰ ਲਓ, ਗੱਲ ਇੱਕੋ ਹੀ ਹੈ। ਚਲਿਏ ਜੀ ਅੱਗੇ ਚੱਲਦੇ ਆ, ਆਪਾਂ ਅਗਲੇ ਕੁਐਸਚਨ ਵੱਲ ਮੂਵ ਕਰਦੇ ਆ। ਅੱਜ ਤੋਂ ਪਹਿਲਾਂ ਤੁਸੀਂ ਸੁਣਿਆ ਹੋਊਗਾ IoT। IoT ਦੀ ਫੁੱਲ ਫਾਰਮ ਮੈਂ ਬਹੁਤ ਵਾਰੀ ਕਰਾਈ ਹੈ ਮੈਰਾਥਨ ਦੇ ਵਿੱਚ ਤੇ ਪੁੱਛੀ ਵੀ ਜਾਂਦੀ ਹੈ। ਹੁਣ ਆਪਾਂ ਨਾਲ ਕਰਦੇ ਆ ਡਬਲ IoT ਸਟੈਂਡਸ ਫੋਰ, ਠੀਕ ਹੈ ਜੀ। IoT ਕੀ ਹੁੰਦਾ ਹੈ? IoT ਹੁੰਦਾ ਰਾਜੇ ਇੰਟਰਨੈਟ ਆਫ ਥਿੰਗਸ, ਠੀਕ ਹੈ। ਤੁਹਾਡੇ ਇੰਟਰਨੈਟ ਯਾਨੀ ਕਿ ਡਿਵਾਈਸਾਂ ਦਾ ਸਮੂਹ। ਹੁਣ ਨੈਟਵਰਕ ਦੇ ਵਿੱਚ ਕਿੰਨੀਆਂ ਡਿਵਾਈਸਾਂ ਨੇ? ਤੁਹਾਡੇ ਵਾਇਰਲੈਸ ਬਲੂਟੁੱਥ ਵਾਲੇ ਹੈੱਡਫੋਨ, ਉਹ ਵੀ ਇੱਕ IoT ਹੈ। ਮੇਰਾ ਲੈਪਟਾਪ ਵੀ IoT ਹੈ ਜੇ ਉਹ ਇੰਟਰਨੈਟ ਨਾਲ ਜੁੜਿਆ ਹੋਇਆ ਹੈ। ਮੇਰੀ ਪੈਨ ਡਰਾਈਵ ਵੀ IoT ਹੈ, ਠੀਕ ਹੈ ਜੀ। ਮੇਰੇ ਮੇਰੇ ਗੱਡੀ ਦੇ ਵਿੱਚ ਬਲੂਟੁੱਥ ਹੈ, ਉਹ ਵੀ IoT ਹੈ, ਠੀਕ ਹੈ ਜੀ। ਵਾਈਫਾਈ ਹੈ, ਜੋ ਵੀ ਚੀਜ਼ ਨੈਟਵਰਕ ਨਾਲ ਜੁੜੀ ਹੋਈ ਹੈ ਉਹਨੂੰ ਕਹਿ ਦਿੰਦੇ ਆ ਰਾਜੇ IoT, ਇੰਟਰਨੈਟ ਆਫ ਥਿੰਗਸ ਕਹਿ ਦਿੰਦੇ ਆ। ਪਰ ਮੈਂ ਕੀ ਪੁੱਛਿਆ ਸੀ ਤੁਹਾਨੂੰ? ਮੈਂ ਪੁੱਛਿਆ ਸੀ ਡਬਲ IoT। ਡਬਲ IoT ਦਾ ਮਤਲਬ ਕੀ ਹੋ ਗਿਆ? ਇੰਡਸਟਰੀਅਲ ਇੰਟਰਨੈਟ ਆਫ ਥਿੰਗਸ, ਠੀਕ ਹੈ ਜੀ। ਇੰਡਸਟਰੀ ਦੇ ਵਿੱਚ ਕੀ ਹੈ? ਹੁਣ ਜਿਵੇਂ ਗੱਡੀਆਂ ਬਣ ਰਹੀਆਂ ਨੇ ਜਿਹੜੀਆਂ ਸਮਾਰਟ ਗੱਡੀਆਂ, ਜਿਵੇਂ ਟੈਸਲਾ ਦੀ ਗੱਡੀ ਆਉਂਦੀ ਹੈ ਨਾ, ਠੀਕ ਹੈ, ਐਲਨ ਮਾਸਕ ਨੇ ਬਣਾਈ ਹੈ ਜਿਹੜੀ ਡਰਾਈਵਰਲੈਸ ਚੱਲਦੀ ਹੈ, ਉਹ ਆਪਾਂ ਸਮਾਰਟ ਕਾਰ ਕਹਿ ਸਕਦੇ ਹਾਂ। ਰੋਬੋਟਿਕ ਟੈਕਨੋਲੋਜੀ ਹੋ ਗਈ, ਇਹ ਸਾਰੀਆਂ ਜਿਹੜੀਆਂ ਇੰਡਸਟਰੀ ਦੇ ਵਿੱਚ ਯੂਜ਼ ਹੁੰਦਾ, ਜਿਵੇਂ ਸਮਾਰਟ ਗ੍ਰਿਡ ਪੈਨਲ ਹੋ ਗਿਆ, ਸੋਲਰ ਪੈਨਲ ਹੋ ਗਿਆ ਜਿਹੜਾ ਆਟੋਮੈਟਿਕਲੀ ਬੈਕਅਪ ਦਿੰਦਾ ਹੈ, ਇਹ ਸਾਰਿਆਂ ਨੂੰ ਕੀ ਕਹਿ ਦਾਂਗੇ ਆਪਾਂ? ਡਬਲ IoT, ਇੰਡਸਟਰੀਅਲ IoT ਯਾਨੀ ਕਿ ਇੰਡਸਟਰੀਅਲ ਇੰਟਰਨੈਟ ਆਫ ਥਿੰਗਸ। ਤਾਂ ਇਹਨਾਂ ਨੇ ਫੁੱਲ ਫਾਰਮ ਪੁੱਛੀ ਸੀਗੀ, ਤਾਂ ਤੁਹਾਡੀ ਫੁੱਲ ਫਾਰਮ ਕੀ ਆ ਜੂਗੀ ਰਾਜੇ? ਸੀ ਆਂਸਰ ਆ ਜੂਗਾ ਤੁਹਾਡਾ, ਇੰਡਸਟਰੀਅਲ ਇੰਟਰਨੈਟ ਆਫ ਥਿੰਗਸ ਕਹਿ ਦਾਂਗੇ ਡਬਲ IoT ਨੂੰ, ਠੀਕ ਹੈ ਜੀ। ਚਲੋ ਜੀ ਅੱਗੇ ਚੱਲਦੇ ਆ, ਆਪਾਂ ਅਗਲੇ ਕੁਐਸਚਨ ਨਾਲ ਮੂਵ ਕਰਦੇ ਆ। ਕਹਿੰਦਾ ਜੀ ਇਫ ਏ ਨਿਊ ਡਿਵਾਈਸ ਇਜ਼ ਟੂ ਬੀ ਐਡਿਡ ਇਨ ਦਾ ਮੈਸ਼ ਟੋਪੋਲੋਜੀ, ਹਾਊ ਮੈਨੀ ਨਿਊ ਲਿੰਕਸ ਆਰ ਰਿਕੁਆਇਰਡ। ਹਾਲਾਂਕਿ ਇਹ ਕੁਐਸਚਨ ਬਹੁਤ ਔਖਾ ਹੈ, ਮੈਂ ਪਾਉਣਾ ਨਹੀਂ ਸੀਗਾ, ਪਰ ਮੈਂ ਤਾਂ ਪਾਤਾ। ਮੈਨੂੰ ਲੱਗਦਾ ਵੀ ਸੀਨੀਅਰ ਸਹਾਇਕ ਦੇ ਵਿੱਚ ਜਾਂ ਫਿਰ ਲੇਬਰ ਇੰਸਪੈਕਟਰ ਚ ਪੁੱਛਿਆ ਜਾਊਗਾ। ਪਹਿਲਾਂ ਤਾਂ ਆਪਾਂ ਦੇਖਦੇ ਹਾਂ ਮੈਸ਼ ਟੋਪੋਲੋਜੀ ਹੁੰਦੀ ਕੀ ਹੈ। ਇਸ ਤੋਂ ਪਹਿਲਾਂ ਵੀ ਮੈਂ ਇੱਕ ਫਾਰਮੂਲਾ ਤੁਹਾਨੂੰ ਕਰਾਇਆ ਹੋਇਆ ਹੈ, ਸ਼ਾਇਦ ਤੁਹਾਨੂੰ ਯਾਦ ਹੋਵੇ, n(n-1)/2। ਤੁਸੀਂ ਨਾ ਰੀਜ਼ਨਿੰਗ ਦੇ ਵਿੱਚ ਅਰਥਮੈਟਿਕ ਰੀਜ਼ਨਿੰਗ ਕਰਦੇ ਹੋਵੋਗੇ ਵੀ ਇੱਕ ਬੰਦਾ ਕਿਸੇ ਪਾਰਟੀ 'ਚ ਗਿਆ, ਉੱਥੇ 10 ਬੰਦੇ ਸੀਗੇ, ਦੱਸੋ ਉਹਨੇ ਕਿੰਨੀ ਵਾਰੀ ਹੱਥ ਮਿਲਾਇਆ। ਉੱਥੇ ਵੀ ਆਹੀ ਫਾਰਮੂਲਾ ਵਰਤਿਆ ਜਾਂਦਾ ਹੈ। ਇੱਕ ਕੁਐਸਚਨ ਆਉਂਦਾ ਹੁੰਦਾ ਹੈ ਮੈਸ਼ ਟੋਪੋਲੋਜੀ ਤੋਂ, ਮੈਸ਼ ਟੋਪੋਲੋਜੀ ਕੀ ਹੈ? ਸਭ ਤੋਂ ਮਹਿੰਗੀ ਟੋਪੋਲੋਜੀ ਹੁੰਦੀ ਹੈ ਤੇ ਸਭ ਤੋਂ ਇਹਦੇ ਵਿੱਚ ਘੱਟ ਫਾਲਟ ਆਉਂਦਾ ਹੈ। ਕਿਉਂ? ਕਿਉਂਕਿ ਇਹਦੇ ਵਿੱਚ ਹਰ ਇੱਕ ਨੋਡ ਜਿਹੜੀ ਹੁੰਦੀ ਹੈ, ਹਰ ਇੱਕ ਕੰਪਿਊਟਰ ਜਿਹੜਾ ਹੁੰਦਾ, ਹਰ ਇੱਕ ਦੂਜੇ ਕੰਪਿਊਟਰ ਨਾਲ ਅਟੈਚ ਹੁੰਦਾ। ਤੁਹਾਨੂੰ ਪਹਿਲਾਂ ਮੈਂ ਮੈਸ਼ ਟੋਪੋਲੋਜੀ ਦਿਖਾ ਦਵਾਂ, ਫਿਰ ਤੁਹਾਨੂੰ ਸਮਝ ਆਊਗੀ ਮੈਂ ਕਹਿਣਾ ਕੀ ਚਾਹੁੰਦਾ। ਆਹ ਦੇਖੋ ਮੈਸ਼ ਟੋਪੋਲੋਜੀ ਦੇ ਵਿੱਚ ਹਰ ਇੱਕ ਕੰਪਿਊਟਰ, ਦੇਖੋ ਇਸ ਕੰਪਿਊਟਰ ਦਾ ਲਿੰਕ ਇਸ ਕੰਪਿਊਟਰ ਨਾਲ ਵੀ ਹੈ, ਇਹਦਾ ਇਹਦੇ ਨਾਲ ਵੀ ਹੈ, ਇਹਦਾ ਇਹਦੇ ਨਾਲ ਵੀ ਹੈ, ਇਹਦਾ ਇਹਦੇ ਨਾਲ ਵੀ ਹੈ। ਮਤਲਬ ਕੋਈ ਵੀ ਨੈਟਵਰਕ ਫੇਲ ਨਹੀਂ ਹੋ ਸਕਦਾ ਇਹਦੇ ਵਿੱਚ। ਪਰ ਇਹ ਸਭ ਤੋਂ ਮਹਿੰਗੀ ਹੁੰਦੀ ਕਿਉਂਕਿ ਇਹਦੇ ਵਿੱਚ ਜ਼ਿਆਦਾ ਵਾਇਰਸ ਚਾਹੀਦੀਆਂ ਨੇ, ਜ਼ਿਆਦਾ ਆਪਾਂ ਨੂੰ ਖਰਚਾ ਲੱਗਦਾ ਹੈ। ਹੁਣ ਕਹਿੰਦਾ ਵੀ ਜੇ ਮੈਂ ਟੋਟਲ ਨੰਬਰ ਆਫ ਲਿੰਕ ਲੱਭਣੇ ਹੋਣ ਤਾਂ ਕਿਵੇਂ ਲੱਭ ਸਕਦੇ ਆ? ਮੰਨ ਲਓ ਮੈਂ ਜ਼ਿਆਦਾ ਨਹੀਂ ਵੱਡਾ ਬਣਾਉਂਦਾ, ਮੈਂ ਛੋਟਾ ਬਣਾ ਦਿੰਦਾ, ਮੈਂ 4 ਵਾਲਾ ਬਣਾ ਦਿੰਦਾ। ਜਿਵੇਂ ਇਹ 4 ਕੰਪਿਊਟਰ ਆਪਸ ਵਿੱਚ ਅਟੈਚ ਨੇ, ਇਹ ਵੀ ਕੀ ਹੈ? ਤੁਹਾਡੀ ਮੈਸ਼ ਟੋਪੋਲੋਜੀ ਹੈ, ਠੀਕ ਹੈ ਜੀ। ਇਹ ਆਪਸ ਵਿੱਚ ਵੀ ਕਨੈਕਟਡ ਹੋਣਗੇ। ਹੁਣ ਇੱਕ ਕੁਐਸਚਨ ਆਉਂਦਾ ਹੁੰਦਾ ਵੀ ਦੱਸੋ ਵੀ ਨੈਟਵਰਕ ਦੇ ਵਿੱਚ 4 ਡਿਵਾਈਸਾਂ ਨੇ, 4 ਡਿਵਾਈਸਿਸ ਨੇ, ਤਾਂ ਦੱਸੋ ਕਿੰਨੇ ਲਿੰਕ ਆਪਾਂ ਨੂੰ ਚਾਹੀਦੇ ਆ ਇਹਨਾਂ ਨੂੰ ਜੋੜਨ ਵਾਸਤੇ? ਤਾਂ ਤੁਹਾਨੂੰ ਮੈਂ ਦੱਸਿਆ ਸੀਗਾ, ਠੀਕ ਹੈ ਜੀ, ਇਹਦੇ ਵਿੱਚ ਕੀ ਆ ਗਿਆ ਸੀਗਾ? n(n-1)/2। ਤਾਂ n ਕਿੰਨਾ ਆਪਣੇ ਕੋਲ, ਕਿੰਨੀਆਂ ਡਿਵਾਈਸਿਸ ਨੇ? 1 2 3 4। ਤਾਂ 4 ਡਿਵਾਈਸਿਸ ਨੇ, 4 × 4 - 1 ਕਿੰਨਾ ਹੋ ਗਿਆ? 3 ਹੋ ਗਿਆ / 2। ਤਾਂ ਇਹ ਕੀ ਚਲਾ ਗਿਆ? ਤਾਂ ਆਪਣੇ ਕੋਲ ਕਿੰਨੇ ਲਿੰਕ ਆ ਗਏ? ਟੋਟਲ 6 ਲਿੰਕ ਆ ਗਏ। ਤਾਂ ਕਾਊਂਟ ਕਰ ਲਓ ਕਿੰਨੇ ਲਿੰਕ ਬਣਦੇ ਆ, 1 2 3 4 5 ਤੇ 6। ਸਮਝ ਲੱਗ ਗਿਆ? ਪਰ ਹੁਣ ਕੁਐਸਚਨ ਦੇ ਵਿੱਚ ਉਹਨੇ ਹੋਰ ਗੱਲ ਪੁੱਛੀ ਹੈ। ਕੁਐਸਚਨ ਵਿੱਚ ਉਹਨੇ ਇਹ ਪੁੱਛਿਆ ਵੀ ਜੇ ਮੈਂ ਨਵੀਂ ਡਿਵਾਈਸ, ਜੇ ਮੈਂ ਇੱਕ ਹੋਰ ਨਵੀਂ ਡਿਵਾਈਸ ਜੋੜਨੀ ਹੋਵੇ ਤਾਂ ਮੈਨੂੰ ਕਿੰਨੇ ਲਿੰਕ ਚਾਹੀਦੇ ਆ? ਤਾਂ ਆਪਾਂ ਨੂੰ ਚਾਹੀਦੇ ਹੁੰਦੇ ਰਾਜੇ n-1 ਲਿੰਕ, ਯਾਨੀ ਕਿ ਜਿੰਨੇ ਨੋਡ ਹੈਗੀਆਂ ਨੇ ਉਹ ਤੋਂ ਇੱਕ ਘੱਟ ਲਿੰਕ। ਦਿਮਾਗ ਲਾਓ, ਜਿਹੜਾ ਇੱਕ ਨਵਾਂ ਕੰਪਿਊਟਰ ਜੋੜਾਂਗੇ ਉਹ ਆਪਣੇ ਆਪ ਨਾਲ ਤਾਂ ਜੋੜਨ ਦੀ ਜ਼ਰੂਰਤ ਹੀ ਨਹੀਂ ਹੈਗੀ, ਤਾਂ ਕਰਕੇ n-1 ਕਰਨਾ ਪਊਗਾ। ਤਾਂ ਕੋਈ ਗੱਲ ਨਹੀਂ, ਤੁਹਾਨੂੰ ਮੈਂ ਪ੍ਰੈਕਟੀਕਲੀ ਸਮਝਾਉਣਾ ਹੈ। ਆਹ ਦੇਖੋ ਪ੍ਰੈਕਟੀਕਲੀ ਤੁਹਾਨੂੰ ਸਮਝਾਉਣਾ ਹੈ, ਇਹ ਆਪਾਂ ਇੱਥੇ ਬਣਾਉਣੇ ਆ। ਆਹ ਦੇਖੋ, ਮੰਨ ਲਓ ਨੈਟਵਰਕ ਦੇ ਵਿੱਚ ਮੈਸ਼ ਟੋਪੋਲੋਜੀ ਦੇ ਵਿੱਚ ਪਹਿਲਾਂ ਕਿੰਨੇ ਕੰਪਿਊਟਰ ਸੀਗੇ? 3 ਕੰਪਿਊਟਰ ਲਗਾ ਦਿੰਦੇ ਆ ਆਪਾਂ। ਮੈਸ਼ ਟੋਪੋਲੋਜੀ ਦੇ ਵਿੱਚ ਆਲਰੇਡੀ ਆਪਣੇ ਕੋਲ ਕਿੰਨੇ ਕੰਪਿਊਟਰ ਸੀਗੇ ਰਾਜੇ? 3 ਕੰਪਿਊਟਰ ਸੀਗੇ। ਇਹ 3 ਕੰਪਿਊਟਰ ਜੁੜੇ ਹੋਏ ਸੀਗੇ। ਹੁਣ ਆਪਾਂ ਕੀ ਲੈ ਆਏ ਇੱਥੇ? 4 ਨੰਬਰ ਕੰਪਿਊਟਰ ਲੈ ਆਏ। ਤਾਂ 4 ਨੰਬਰ ਕੰਪਿਊਟਰ ਲੈ ਆਏ, ਤਾਂ ਹੁਣ ਮੇਰੇ ਕੋਲ n ਦੀ ਵੈਲਿਊ ਕਿੰਨੀ ਆ ਗਈ? 4 ਆ ਗਈ। ਤਾਂ ਮੈਨੂੰ ਕਿੰਨੇ ਲਿੰਕ ਚਾਹੀਦੇ ਆ ਰਾਜੇ? n-1, ਯਾਨੀ ਕਿ 4-1 ਕਿੰਨੇ ਲਿੰਕ ਚਾਹੀਦੇ ਆ? 3 ਲਿੰਕ ਚਾਹੀਦੇ ਆ। ਤਾਂ 3 ਲਿੰਕ ਚਾਹੀਦੇ ਆਪਾਂ ਨੂੰ ਕਿਹੜੇ ਕਿਹੜੇ? ਦੇਖੋ
एक लिंक ता आ हो गया इन जोड़ने वास्ते, ठीक है। दूसरा लिंक की हो गया अपन नु आ हो गया जोड़ने वास्ते, ते तीसरा लिंक केड़ा हो गया इन आ जोड़ने वास्ते, ठीक है जी। ता की हो गया अपने कोल केड़ा फार्मूला आ जाऊगा, एन माइनस वन आ जाऊगा नवा लिंक क्रिएट करने वास्ते या नवी डिवाइस जोड़ने वास्ते मैश टोपोलॉजी दे विच, तो पूछा जा सकता भाई। अगला आ गया जी डैश प्रोवाइड फास्टेस्ट डाटा असेस, जब आप कह सकते हैं सब तो फास्टेस्ट मेमोरी केड़ी हुंदी है, मैं बहुत बारी करवा चुके हैं, सब तो फास्टेस्ट होंगी है राजे रजिस्टर मेमोरी। उसका कारण की है, रजिस्टर मेमोरी क्यों फास्ट होंगी है, हालांकि थोनू मैं एक डायग्राम दिखाऊंगा बाद च दिखाना है। इस तरह होंगे राजे, आ होंगे जी अपना सीपीयू, सीपीयू इतने आए समझ लो, इतने मैं सीपीयू की जी गल करना वो मैं माइक्रो प्रोसैसर की गल कर रहा है, ठीक है जी। माइक्रो प्रोसैसर जो कंप्यूटर का दिल होंगे वो गल कर रहे हैं। इतने होंगी है जी अपनी कैशे मैमरी, ठीक है जी, कैशे मैमरी होंगी है। इतने होंगे जी अपनी मेन मैमरी जिन्होंने आप रैम कह दें, ठीक है जी, इन मेन मैमरी कह दो। इतने होंगी है जी अपनी हार्ड डिस्क जिन्होंने आप सेकेंडरी मैमरी कह दें, हार्ड डिस्क ड्राइव, ठीक है जी। हम जी चीज जिनी प्रोसैसर के नेड़े होगी उन्नी फास्ट होगी, तो सब तो जी प्रोसैसर की आपकी टैंपरेरली मैमरी होंगी उन्होंने कह दें आप रजिस्टर, ठीक है जी। रजिस्टर कई तरह के होंगे, MAR मैमरी, एड्रैस रजिस्टर मैमरी, बफर रजिस्टर, प्रोग्राम काउंटर, अकूमुलेटर, बहुत होंगे है वखरा वखरा काम होंगे, आप थ्यूरी च पढ़िया होया। सब तो फास्टेस्ट होगा राजे रजिस्टर, तो रजिस्टर तो नेड़े हुण कि आ गई कैशे, दो नंबर से होगी जी कैशे, तीन नंबर से होगा जी रैम। हुण रैम भी दो तरह के होंगे, स्टैटिक रैम से डायनेमिक रैम। हुण स्टैटिक रैम से डायनेमिक रैम के विचों किहड़ा फास्ट होगा बेटा, स्टैटिक रैम फास्ट होगा, क्यों, क्योंकि जो डायनेमिक रैम होंगे जो आप आम कंप्यूटर यूज करते हैं उन्होंने वार वार करंट देना पैंता है, राइट। आप कहने ना भी रैम जी है वोलेटाइल मैमरी है, भी लैड चली गई तो डाटा का की हो जाएगा, खत्म हो जाएगा जे आप सेव नहीं किया, क्योंकि उन्होंने वार बार करंट करंट देने की जरूरत होंगी है। तो डायनेमिक रैम उस तो घट फास्ट होगा, फिर उस तो घट फास्ट होंगे हार्ड डिस्क, फिर उस तो घट फास्ट होंगे ऑप्टिकल डिवाइस जिवें सीडी डीवीडी ब्लू रे डिस्क होगी, फिर उस तो घट करिए फास्ट होंगे मैगनैटिक डिस्क होगी। यानी कि हम सब तो फास्टेस्ट कि आ गया अपने को रजिस्टर आ गया, तो थानू मैं एक मैमरी हरैरकी कराई हुई है, मैमरी हरैरकी के भी यही चीज दसी हुई है। देखो सब तो उपर सीपीयू रजिस्टर आ गया, फिर कैशे मैमरी, फिर मेन मैमरी, फिर मैगनैटिक डिस्क, फिर ऑप्टिकल डिस्क, फिर मैगनैटिक टेप। क्लीयर है जी, चलिए आप अगे चीजा समझ के करोगे तो कोई चक्कर नहीं पैनागा थोड़ा। अगला क्वेश्चन आ गया जी, कहिंदा कुकीज आर, कुकीज की ने, हुण कुकीज भाई बिस्कुट नहीं है जो जवाक खाते हैं, तुम भी बहुत खाने मैं सुनया लाइब्रेरी के पढ़ते पढ़ते, ठीक है, ये बिस्कुट नहीं है गे। इतने कुकीज का मतलब की है, इतने कुकीज का मतलब है राजे समॉल टेक्स्ट फाइलां होंदियां ने, ठीक है जी, समॉल टेक्स्ट फाइल्स होंदियां ने, ये काम की करदियां। पहले आपां ऑप्शन पढ़ते हैं, कहिंदा कुकीज आर की है, कहिंदा सेंट बाय द डाटाबेस यूजर टू द सर्वर, कहिंदा जिहड़ा डाटाबेस उपभोक्ता हैगा वह सर्वर नूं भेजियां गईयां, ठीक है, ये गलत है। कहिंदा एक सर्वर दूजे सर्वर नूं भेजदा है, सेंट बाय द सर्वर टू द अदर सर्वर, ये भी गलत है, आ भी गलत है, ठीक है जी। इहदा आंसर आउणा है राजे आहा वाला, सर्वर बाय द वेब सर्वर टू द यूजर ब्राउजर। बेसिकली कुकीज होंदियां की है तुहानू मैं दस दिंदा, मान लो आ अपना कंप्यूटर है, ठीक है जी, आ हैगा जी वेब सर्वर। हुण आपां इंटरनेट दी एग्जाम्पल लै लैणे आ, वर्ल्ड वाइड वैब की है, एक तरह का सर्वर है। हुण आपां कोई भी वैबसाइट खोलनी है, मान लो मैं इत्थे खोलना है facebook.com, ठीक है जी, मैं की करूंगा www.facebook.com खोल लूंगा, इहदी पहला रिक्वेस्ट कित्थे जाऊगी, मेरे को सर्वर को जाऊगी, सर्वर डाटा वापस भेजूगा इस वैबसाइट का, तो वैबसाइट खुलूगी। हम मैं इतों करता लॉग आउट करता जब मैं बंद करती, मैं घंटे दो घंटे बाद फिर फेसबुक देखनी है, क्योंकि फेसबुक देखने का चस्का बहुत अपने, इंस्टाग्राम देखने का कीड़े लड़ते ना अपने पेट के ढड़ से कीड़े लड़ते हैं, देखिए नवी पोस्ट की आई है, किसी ने नवी की फोटो पाई है, किसी ने नवी रील की पाई है। दोबारा जो खोलना होगा तो वार बार डाटा लैके आने की जरूरत नहीं हैगी, वो जो यूजर के वैब ब्राउजर के एक टैंपरेरली डाटा स्टोर कर दूंगा इस वैबसाइट का, उन्होंने कह देंगे आप कुकीज कह देंगे। जो समॉल फाइल जो कुछ देर वास्ते, कुछ दिनों वास्ते, कुछ घंटिया वास्ते भी सेव हो सकदियां, तो वह तां सेव होंदियां भी दोबारा रीविजिट करने वास्ते वह क्विकली रीविजिट कर लूगा, जो डेली जी आप वैबसाइट ज्यादा यूज करते हैं वो जल्दी खुल जाती है, तुम आम देखा होगा, जी आप रेयरली यूज करते हैं, कदे कदे यूज करते हो, वो हौली खुलती है। उसका कारण यही है कि जो वैब ब्राउजर है वो समॉल मैमरी होंगी है, वो फाइल स्टोर हो जाती है, उन्होंने कह देंगे आप कुकीज, ता करके आंसर की आ गया सेंट बाय द वैब सर्वर टू द यूजर ब्राउजर, तो सी आंसर आना सी, डी भी गलत है राजे, ठीक है, तो सी आंसर समझ लग गया। अज का लास्ट क्वेश्चन है राजे थोड़ा,
ਤੇ ਯਕੀਨ ਕਰਿਓ ਮੈਂ ਇੱਕ ਹੁਣ ਕੁਐਸਚਨ ਪੁੱਛਣ ਲੱਗਾ ਤੁਹਾਨੂੰ, ਤੁਸੀਂ ਸੱਚ ਦੱਸਣਾ, ਝੂਠ ਨਹੀਂ ਬੋਲਣਾ, ਕਿਉਂਕਿ ਤੁਹਾਡਾ ਜਿਹੜਾ ਮੁਕਾਬਲਾ ਜਾਂ ਤੁਹਾਡਾ ਕੰਪੀਟੀਸ਼ਨ ਹੈਗਾ ਆਪਦੇ ਆਪ ਨਾਲ ਹੈ। ਤੁਸੀਂ ਕਿੰਨੇ ਕੁ ਧਿਆਨ ਨਾਲ ਕਲਾਸ ਦੇਖਦੇ ਆ, ਕਮੈਂਟ ਕਰਕੇ ਦੱਸਣਾ ਇਮਾਨਦਾਰੀ ਨਾਲ, ਜੇ ਨਹੀਂ ਦੇਖਦੇ ਤਾਂ ਵੀ ਦੱਸ ਦਿਓ, ਤੇ ਵਾਅਦਾ ਕਰਿਓ ਫਿਰ ਅੱਜ ਤੋਂ ਬਾਅਦ ਇਮਾਨਦਾਰੀ ਨਾਲ ਕਲਾਸ ਦੇਖੋਗੇ। ਪਿਛਲੀ ਕਲਾਸ ਦੇ ਵਿੱਚ ਮੈਂ ਪੋਰਟ ਨੰਬਰ ਕਰਾਏ ਸੀ, ਮੈਂ ਕਿਹਾ ਪੋਰਟ ਨੰਬਰ ਇੱਕ ਨੇ ਪੁੱਛਿਆ ਜਾਊਗਾ, ਆ ਪਿੱਛੇ ਜੇ ਪ੍ਰੋਗਰਾਮਰ ਦਾ ਪੇਪਰ ਹੋਇਆ ਉਹ 'ਚ ਪੋਰਟ ਨੰਬਰ ਪੁੱਛਿਆ ਗਿਆ, ਦੋ ਕੁਐਸਚਨ ਆਏ, ਹਾਲਾਂਕਿ ਉਹਦਾ ਲੈਵਲ ਥੋੜਾ ਜਿਹਾ ਅੱਪ ਸੀਗਾ, ਪਰ ਤੁਹਾਡੇ ਵਾਸਤੇ ਵੀ ਪੁੱਛਿਆ ਜਾ ਸਕਦਾ। ਪੋਰਟ ਨੰਬਰ 25 ਬਹੁਤ ਪੁੱਛਦੇ ਆ, SMTP ਦਾ ਹੁੰਦਾ ਹੈ, ਤੇ ਪਿਛਲੇ ਵਿੱਚ ਮੈਂ ਇੱਕ ਨਾ ਡਾਇਗ੍ਰਾਮ ਕਰਵਾਈ ਸੀਗੀ। ਹੁਣ ਤੁਸੀਂ ਸੱਚ ਦੱਸਿਓ ਵੀ ਤੁਹਾਨੂੰ ਇਹਦਾ ਆਂਸਰ ਪਤਾ ਜਾਂ ਨਹੀਂ ਪਤਾ, ਜੇ ਨਹੀਂ ਪਤਾ ਤਾਂ ਵੀ ਕਮੈਂਟ ਕਰਕੇ ਜਾਣਾ, ਜੇ ਪਤਾ ਸੀਗਾ ਤਾਂ ਵੀ ਦੱਸਣਾ, ਠੀਕ ਹੈ ਜੀ। ਤੇ ਆਪਣੇ ਆਪ ਨਾਲ ਵਾਅਦਾ ਕਰਨਾ, ਮੈਂ ਕਲਾਸ ਧਿਆਨ ਨਾਲ ਦੇਖਣੀ ਆ, ਕਿਉਂਕਿ ਮੇਰੀ ਮਿਹਨਤ ਕੀਤੀ ਦਾ, ਤੁਹਾਡੀ ਮਿਹਨਤ ਕੀਤੀ ਦਾ ਮੁੱਲ ਤਾਂ ਪਊਗਾ ਜੇ ਆਪਾਂ ਥੋੜੀ ਜੀ ਇਕਾਗਰਤਾ ਰੱਖਾਂਗੇ, ਕੰਸੈਂਟਰੇਸ਼ਨ ਰੱਖਾਂਗੇ। ਤਾਂ ਹੁਣ ਦੱਸਿਓ ਮੈਨੂੰ ਦਾ ਡਿਫਾਲਟ ਪੋਰਟ ਫਾਰ ਦਾ ਡੋਮੇਨ ਨੇਮ ਸਿਸਟਮ DNS ਵਾਸਤੇ ਡਿਫਾਲਟ ਪੋਰਟ ਨੰਬਰ ਕੀ ਹੈ, ਹੁਣ ਮੈਨੂੰ ਦੱਸੋ ਤੁਹਾਨੂੰ ਕਿੰਨੇ ਕੁ ਨੂੰ ਪਤਾ ਹੈ, ਠੀਕ ਹੈ ਜੀ, ਕਿੰਨੇ ਕੁ ਨੂੰ ਪਤਾ ਹੈ, ਠੀਕ ਹੈ ਜੀ। ਤਾਂ ਇਹਦੇ ਵਿੱਚ ਜਿਹੜਾ 53 ਨੰਬਰ ਹੈਗਾ ਰਾਜੇ, ਉਹ ਤੁਹਾਡਾ DNS ਵਾਸਤੇ ਹੁੰਦਾ ਹੈ। ਤੁਹਾਨੂੰ ਮੈਂ 25 ਦੱਸ ਦਿੱਤਾ, ਤੁਹਾਡਾ ਕਾਹਦੇ ਵਾਸਤੇ ਹੁੰਦਾ ਹੈ, ਸਿੰਪਲ ਮੇਲ ਟ੍ਰਾਂਸਫਰ ਪ੍ਰੋਟੋਕਾਲ ਵਾਸਤੇ ਕੀ ਹੁੰਦਾ ਰਾਜੇ, 25 ਹੁੰਦਾ ਹੈ। 23 ਕਾਹਦੇ ਵਾਸਤੇ ਹੁੰਦਾ, ਟੈਲੀ ਟਾਈਪ ਨੈਟਵਰਕ ਵਾਸਤੇ, ਟੈਲਨੈਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੀਕ ਹੈ ਜੀ। ਤਾਂ 80 ਕਾਹਦੇ ਵਾਸਤੇ ਹੁੰਦਾ, ਹਾਈਪਰ ਟੈਕਸਟ ਟ੍ਰਾਂਸਫਰ ਪ੍ਰੋਟੋਕਾਲ ਵਾਸਤੇ। ਇਹ ਪੋਰਟ ਨੰਬਰ ਵੀ ਬਾਈ ਪੁੱਛੇ ਜਾਂਦੇ ਹੁੰਦੇ ਆ ਤੁਹਾਡੇ ਭਲੇ ਵਾਸਤੇ, ਕਹਿੰਦਾ ਇਦਾਂ ਦੇ ਕੁਐਸਚਨ, ਕਿਉਂਕਿ ਜਿਹੜਾ ਸੌਖਾ ਕੁਐਸਚਨ ਹੈ ਉਹ ਤੁਹਾਡੇ ਵਾਸਤੇ ਵੀ ਸੌਖਾ ਹੈ, ਬਾਕੀ ਬੱਚਿਆਂ ਵਾਸਤੇ ਵੀ ਸੌਖਾ ਹੈ। ਪਰ ਜੇ ਸੌਖਾ ਕੁਐਸਚਨ ਗਲਤ ਕਰਤਾ ਤਾਂ ਆਪਾਂ 200-300 ਰੈਂਕ ਥੱਲੇ ਡਿੱਗ ਪੈਨੇ ਆ। ਜੇ ਆਪਾਂ ਔਖਾ ਕੁਐਸਚਨ, ਜਿਵੇਂ ਐਵੇਂ ਦਾ ਕੁਐਸਚਨ, ਮੰਨ ਲਓ ਕਿਸੇ ਨੇ ਕਲਾਸ ਨਹੀਂ ਲਾਈ, ਉਹਨੂੰ ਨਹੀਂ ਆਉਂਦਾ ਹੋਊਗਾ, ਕਿਉਂਕਿ ਇਹ ਨਾ ਕਿਸੇ ਕਿਤਾਬ 'ਚ ਮਿਲਣਾ, ਨਾ ਕਿਸੇ YouTube ਤੇ ਹੋਰ ਟੀਚਰ ਨੇ ਕਰਵਾਉਣਾ। ਤੇ ਜੇ ਪੋਰਟ ਨੰਬਰ ਤੁਹਾਨੂੰ ਯਾਦ ਹੋਊਗਾ, ਕੁਐਸਚਨ ਆ ਗਿਆ, ਇੱਕ ਔਖਾ ਕੁਐਸਚਨ ਕਰਕੇ ਤਾਂ 100-150 ਰੈਂਕ ਵੀ ਉੱਪਰ ਚਲੇ ਜਾਓਗੇ ਬਾਕੀ ਬੱਚਿਆਂ ਨਾਲੋਂ। ਤਾਂ ਹੁਣ ਜਿਹੜਾ ਮਾਰਜਨ ਹੈਗਾ ਤੁਹਾਨੂੰ ਪਤਾ ਹੈ, ਜਾਂ ਤਾਂ 1 ਨੰਬਰ ਤੋਂ ਬੱਚਾ ਰਹਿ ਜਾਂਦਾ ਹੈ, ਜਾਂ 0.25 ਤੋਂ, 0.75 ਤੋਂ, 0.50 ਤੋਂ, ਇਦਾਂ ਦਾ ਬੱਚੇ ਰਹਿ ਰਹੇ ਆ ਸਿਲੈਕਸ਼ਨ ਦੇ ਵਿੱਚ। ਤਾਂ ਕਰਕੇ ਇਕੱਲੀ ਇਕੱਲੀ ਚੀਜ਼ ਨੂੰ ਧਿਆਨ ਨਾਲ ਸੁਣਨਾ, ਤੇ ਕਮੈਂਟ ਜ਼ਰੂਰ ਕਰਨਾ, ਮੈਨੂੰ ਪਤਾ ਲੱਗੇ ਵੀ ਕਿੰਨੇ ਕੁ ਧਿਆਨ ਨਾਲ ਤੁਸੀਂ ਕਲਾਸ ਦੇਖਦੇ ਹੋ, ਕਲਾਸ ਕਿਵੇਂ ਦੀ ਲੱਗੀ ਹੈ। ਲਾਈਕ ਸ਼ੇਅਰ ਕਰ ਦਿਓ, ਆਹ ਸੀਗੀ ਉਹ ਫੋਟੋ, ਬਸ ਜ਼ਿਆਦਾ ਨਹੀਂ ਯਾਦ ਕਰਨੇ, ਬਸ ਆਹ ਆਹ ਵਾਲੇ ਯਾਦ ਕਰ ਲਿਓ। ਵੈਸੇ ਪੋਰਟ ਨੰਬਰ ਬਹੁਤ ਹੁੰਦੇ ਆ, ਪਰ ਆਪਾਂ ਸਾਰੇ ਨਹੀਂ ਪੜ੍ਹਨੇਗੇ, ਆਹ ਹੀ ਪੜ੍ਹਨੇ ਆ। ਤੇ ਕਲਾਸ ਕਿਵੇਂ ਦੀ ਲੱਗੀ ਹੈ ਲਾਈਕ ਸ਼ੇਅਰ ਕਰ ਦਿਓ, ਤੇ ਆਪਣੀ ਐਪ ਜ਼ਰੂਰ ਡਾਊਨਲੋਡ ਕਰਕੇ ਰੱਖ ਲਿਓ, ਠੀਕ ਹੈ ਜੀ। ਤੁਹਾਨੂੰ ਕੋਈ ਨਾ ਕੋਈ ਸਰਪ੍ਰਾਈਜ਼ ਜ਼ਰੂਰ ਮਿਲੂਗਾ, ਫ੍ਰੀ ਵਿੱਚ ਵੀ ਕੰਟੈਂਟ ਆਪਾਂ ਪਾਉਂਦੇ ਰਹਿੰਦੇ ਆ। ਤਾਂ ਪਲੇ ਸਟੋਰ ਤੇ ਜਾ ਕੇ ਤੁਸੀਂ ਜਿਹੜੇ ਐਂਡਰੋਇਡ ਯੂਜ਼ਰ ਹੈ ਉਹ ਪੋਜ਼ਿਟਿਵ ਵਾਈ ਪੰਜਾਬ ਨਾਮ ਦੀ ਐਪ ਡਾਊਨਲੋਡ ਕਰ ਸਕਦੇ ਆ, ਜਿਹੜੇ ਐਪਲ ਯੂਜ਼ਰ ਹੈ ਉਹ ਕਲਾਸ ਪਾਸ ਨਾਮ ਦੀ ਐਪ ਸਟੋਰ ਤੋਂ ਜਾ ਕੇ ਐਪਲ ਸਟੋਰ ਤੋਂ ਡਾਊਨਲੋਡ ਕਰ ਲਿਓ, ਤੇ ਆ ਕੋਡ ਭਰ ਲਿਓ, ਤੁਹਾਡੀ ਐਪ ਚੱਲ ਜੂਗੀ। ਤੇ ਇੱਕ ਮੈਂ ਕੁਐਸਚਨ ਪੁੱਛਦਾ ਹੁੰਦਾ ਹੋਮਵਰਕ ਦੇ ਵਿੱਚ, ਉਹ ਵੀ ਕਮੈਂਟ ਕਰਕੇ ਜਾਇਆ ਕਰੋ ਰਾਜੇ ਜ਼ਰੂਰ। ਅੱਜ ਦਾ ਕੁਐਸਚਨ ਮੈਂ ਪੁੱਛ ਰਿਹਾ ਜਿਹੜਾ ਕਿ ਬਹੁਤ ਸੌਖਾ ਹੈ ਔਰ ਬਹੁਤ ਵਾਰੀ ਕਰਵਾਇਆ ਹੋਇਆ, ਪਰ ਇਹ ਵੀ ਬਹੁਤ ਕਨਫਿਊਜ਼ਨ ਕ੍ਰੀਏਟ ਕਰਦਾ ਬੱਚਿਆਂ ਦੇ ਵਿੱਚ। ਕਹਿੰਦਾ ਜੀ, ਵਿਚ ਟਾਈਪ ਆਫ ਦਾ ਵਾਇਰਸ ਸੈਲਫ ਰੈਪਲੀਕੇਟ ਇਟਸੈਲਫ, ਆਪਣੇ ਆਪ ਦੀ ਨਕਲ ਕਿਹੜਾ ਵਾਇਰਸ ਕਰਦਾ ਹੈ, ਸਪਾਈਵੇਅਰ ਕਰਦਾ ਹੈ, ਟ੍ਰੋਜਨ ਹਾਰਸ ਕਰਦਾ ਹੈ, ਸਪੈਮਰ ਕਰਦਾ ਹੈ, ਵਾਰਮ ਕਰਦਾ ਹੈ, ਕਿਹੜਾ ਕਰਦਾ ਹੈ, ਇਹਦਾ ਤੁਸੀਂ ਆਂਸਰ ਕਮੈਂਟ ਬਾਕਸ ਕਰ ਦਿਓ, ਠੀਕ ਹੈ ਜੀ। ਜੇ ਫਿਰ ਵੀ ਕੋਈ ਦਿੱਕਤ ਹੈ ਕਲਾਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਇਸ ਤੋਂ ਇਲਾਵਾ ਪੰਜਾਬ ਪੁਲਿਸ ਵਾਸਤੇ ਮੈਂ ਪਿਛਲੀ ਵਾਰ ਵੀ ਕਿਹਾ ਸੀ, PSSS ਬੋਰਡ ਵਾਸਤੇ ਕੋਈ ਵੀ ਕੋਰਸ ਲੈਣ ਦੀ ਜ਼ਰੂਰਤ ਨਹੀਂ ਹੈਗੀ, ਤੁਸੀਂ ਮੈਰਾਥਨ ਕਲਾਸਾਂ ਲਾ ਕੇ ਵੀ ਬੱਲੇ ਬੱਲੇ ਕਰਾ ਸਕਦੇ ਹੋ, ਪਰ ਸ਼ਰਤ ਇਹ ਹੈ ਵੀ ਇੱਕ ਵਾਰੀ ਥਿਊਰੀ ਲਾਈਫ 'ਚ ਇੱਕ ਵਾਰੀ ਪੜ੍ਹਨੀ ਹੈ, ਇੱਕ ਵਾਰੀ 47 ਦੇ 47 ਕਲਾਸਾਂ ਲਾਈਆਂ ਹੋਣੀਆਂ ਜ਼ਰੂਰੀ ਹੈ। ਪਰ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ 'ਚ 120 ਨੰਬਰ ਦਾ ਕੰਪਿਊਟਰ ਆਉਂਦਾ ਹੈ ਤੇ ਕਾਂਸਟੇਬਲ ਵਿੱਚ 5 ਨੰਬਰ ਦਾ, ਜੇ ਉਹਨੂੰ ਕਵਰ ਕਰਨਾ ਤਾਂ ਤੁਹਾਨੂੰ ਆ ਸਪੈਸ਼ਲ ਕੋਰਸ, ਜਾਂ ਫਿਰ ਤੁਸੀਂ SSC ਦਾ ਕੋਈ ਪੇਪਰ ਦੇਣ ਜਾ ਰਹੇ ਹੋ, ਠੀਕ ਹੈ ਜੀ, CGL ਦਾ ਦੇਣ ਜਾ ਰਹੇ ਹੋ, ਤਾਂ ਤੁਹਾਨੂੰ ਆ ਕੋਰਸ ਲੈਣਾ ਪਊਗਾ ਰਾਜੇ। ਇਹਦੇ ਵਿੱਚ ਕੰਪਲੀਟ ਥਿਊਰੀ, MCQ, ਓਲਡ ਪੇਪਰ, ਆਨਲਾਈਨ ਟੈਸਟ, ਲਟਰਮ ਪਟਰਮ ਸਭ ਕੁਝ ਮਿਲੂਗਾ। ਤੇ ਮਾਸਟਰ ਕੋਰਸ ਹੈ, ਇਹਦੀ ਜਾਣਕਾਰੀ ਤੁਸੀਂ ਅਗਰ ਲੈਣਾ ਚਾਹੁੰਦੇ ਆ ਤਾਂ ਆਪਣੇ ਆਫਿਸ ਵਾਲੇ ਨੰਬਰ 84-277-52-303 ਤੇ ਕਾਲ ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਵਿਆਕਰਨ ਦੀ ਕਲਾਸ ਕੱਲ ਆਪਾਂ ਲਾਵਾਂਗੇ, ਕੰਪਿਊਟਰ ਦੀ ਕਲਾਸ ਕਿਵੇਂ ਲੱਗੀ ਹੈ, ਬਹੁਤ ਮੈਂ ਮਿਹਨਤ ਕਰਕੇ ਕਲਾਸ ਤਿਆਰ ਕੀਤੀ ਸੀਗੀ, ਲਾਈਕ ਸ਼ੇਅਰ ਵਾਲੀ ਥੋੜੀ ਜੀ, ਠੀਕ ਹੈ ਜੀ, ਕੰਜੂਸੀ ਨਾ ਕਰਿਆ ਕਰੋ, ਲਾਈਕ ਸ਼ੇਅਰ ਕਰ ਦਿਆ ਕਰੋ, ਬਾਕੀ ਮਿਹਨਤਾਂ ਕਰਦੇ ਰਹੋ, ਪਰਮਾਤਮਾ ਕਿਰਪਾ ਕਰੇ। ਪੇਪਰ ਤਾਂ ਇੱਕ ਦਿਨ ਹੋ ਹੀ ਜਾਣਾ, ਤੇ ਆਪਾਂ ਕੋਸ਼ਿਸ਼ ਕਰਾਂਗੇ ਵੀ ਪੇਪਰ ਥੋੜੇ ਜਲਦੀ ਹੋਣ, ਉਹਦੇ ਵਾਸਤੇ ਕੋਈ ਨਾ ਕੋਈ ਕਿਸੇ ਹਾਇਰ ਅਥਾਰਟੀ ਨੂੰ ਮਿਲ ਕੇ ਆਪਾਂ ਜ਼ਰੂਰ ਹਮਲਾ ਮਾਰਾਂਗੇ, ਤੇ ਉਹਦੇ ਵਾਸਤੇ ਚਾਹੀਦੀ ਹੈ ਤੁਹਾਡਾ ਸਾਥ, ਸਾਥ ਦਿੰਦੇ ਰਹੋ ਰਾਜੇ, ਠੀਕ ਹੈ ਜੀ। ਵਾਹਿਗੁਰੂ ਕਿਰਪਾ ਕਰਨ, ਤੁਹਾਡੀ ਸਾਡੀ ਮਿਹਨਤ ਪੱਲੇ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।